ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੌਲਿਓ ਦੇ ਸਿੱਖੀ ਸਪੀਕਸ ਵੇਖਦੇ ਹੋਏ ਇਸ ਸੈਸ਼ਨ ਦੇ ਸਾਰੀਆਂ ਸੰਗਤਾਂ ਨੂੰ ਹੀ ਰੋਮ ਰੋਮ ਤੋਂ ਜੀ ਆਇਆਂ ਨੂੰ। ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਰਮ ਅਤੇ ਕਿਰਪਾ। ਜਿਵੇਂ ਗੁਰਬਾਣੀ 'ਚ ਕਿਹਾ ਗਿਆ ਹੈ, ਚੰਗਿਆਈਆਂ ਬੁਰਾਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸੋ ਅੱਜ ਦੇ ਸੈਸ਼ਨ ਦੇ ਵਿੱਚ ਸਾਡੇ ਨਾਲ ਜਿਹੜੇ ਗੈਸਟ ਸਪੀਕਰ ਨੇ ਉਹ ਹਨ ਮਾਤਾ ਬਲਜੀਤ ਕੌਰ ਖਾਲਸਾ ਜੀ, ਜੋ ਕਿ ਸ਼੍ਰੀ ਗੁਰੂ ਨਾਨਕ ਮਿਸ਼ਨ ਦੇ ਮੁੱਖ ਸੇਵਾਦਾਰ ਹਨ। ਮਾਤਾ ਜੀ ਤਕਰੀਬਨ 2006 ਤੋਂ ਇਸੇ ਹੀ ਸੇਵਾ ਵਿੱਚ ਲੱਗੇ ਹਨ ਅਤੇ ਉਹਨਾਂ ਨੇ ਤਕਰੀਬਨ 400 ਕੈਂਪਸ ਜਿਹੜੇ ਨੇ ਵੱਖ-ਵੱਖ ਸ਼ਹਿਰਾਂ ਵਿੱਚ ਦੇਸ਼ਾਂ ਵਿੱਚ ਲਗਾਏ ਹਨ। ਸ਼੍ਰੀ ਗੁਰੂ ਨਾਨਕ ਮਿਸ਼ਨ ਵੱਲੋਂ ਇਹਨਾਂ ਕੈਂਪਸ ਦੇ ਵਿੱਚ ਚੰਗੀ ਸਿਹਤ, ਸੁਖਮ ਜੀਵਨ ਅਤੇ ਗੁਰਬਾਣੀ ਅਤੇ ਸਿਮਰਨ ਦੀ ਸੇਧ ਜਿਹੜੀ ਹੈ, ਗੁਰੂ ਨਾਨਕ ਮਿਸ਼ਨ ਦੇ ਸੇਵਾਦਾਰ ਅਤੇ ਮਾਤਾ ਜੀ ਵੱਲੋਂ ਇਹਨਾਂ ਕੈਂਪਸ ਵਿੱਚ ਸੰਗਤ ਨਾਲ ਸ਼ੇਅਰ ਕੀਤੇ ਜਾਂਦੇ ਹਨ। ਜਿੱਥੇ ਜਿੱਥੇ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਵੀ ਇਸ ਸੰਸਥਾ ਵੱਲੋਂ ਹੋ ਰਹੀ ਹੈ, ਉੱਥੇ ਹੀ ਵਿਧਵਾ ਭੈਣਾਵਾਂ ਅਤੇ ਮਾਤਾਵਾਂ ਦੀ ਜਿਹੜੀ ਸੇਵਾ ਅਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਸੇਵਾ ਵੀ ਇਹ ਸੰਸਥਾ ਨਿਭਾ ਰਹੀ ਹੈ। ਸੋ ਆਓ ਅੱਜ ਦੇ ਸੈਸ਼ਨ ਵਿੱਚ ਮਾਤਾ ਬਲਜੀਤ ਕੌਰ ਖਾਲਸਾ ਜੀ ਦਾ ਆਪ ਜੀ ਦੇ ਨਾਲ ਮੁਲਾਕਾਤ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦਿਲ ਦੀਆਂ ਗਹਿਰਾਈਆਂ ਤੋਂ ਹਰਮਨ ਸਿੰਘ ਜੀ ਆਪ ਜੀ ਦੀ ਸੰਸਥਾ ਦਾ ਮੌਲਿਓ ਜਿਹੜੀ ਆਰਗੇਨਾਈਜੇਸ਼ਨ ਹੈ, ਬਹੁਤ ਬਹੁਤ ਧੰਨਵਾਦ। ਔਰ ਸਾਰੀਆਂ ਸੰਗਤਾਂ ਨੂੰ ਹਿਰਦੇ ਦੀਆਂ ਗਹਿਰਾਈਆਂ ਤੋਂ ਪ੍ਰੇਮ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਮਾਤਾ ਜੀ ਨਾਲ ਅਸੀਂ ਅੱਜ ਵਿਚਾਰਾ ਕਰਾਂਗੇ ਕਿ ਗੁਰਬਾਣੀ ਦੇ ਆਧਾਰ ਤੇ ਜੇ ਕਰਮ ਅਤੇ ਕਿਰਪਾ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹ ਆਮ ਤੌਰ ਤੇ ਸਾਡੇ ਮਨ 'ਚ ਫੁਰਨਾ ਵੀ ਆਉਂਦਾ ਹੈ। ਤੇ ਜੇ ਸਵਾਲਾਂ ਦਾ ਦੌਰ ਆਰੰਭ ਕਰੀਏ ਤੇ ਮਾਤਾ ਜੀ, ਸੰਗਤ ਵਿੱਚ ਬਹੁਤ ਸਾਰੇ ਇਹ ਸਵਾਲ ਹੁੰਦੇ ਕਿ ਕਰਮ ਨੂੰ ਗੁਰਬਾਣੀ ਦੇ ਆਧਾਰ ਤੇ ਕਿਵੇਂ ਸਮਝਾਇਆ ਜਾ ਸਕਦਾ? ਹਾਂਜੀ, ਕਰਮਾਂ ਦਾ ਤਾਂ ਬਹੁਤ ਜ਼ਿਆਦਾ ਗੁਰਬਾਣੀ ਵਿੱਚ ਸਾਨੂੰ ਬਾਰ-ਬਾਰ ਸਮਝਾਇਆ ਗਿਆ। ਪਹਿਲਾਂ ਅਗਰ ਅਸੀਂ ਜਪਜੀ ਸਾਹਿਬ ਦੀ ਬਾਣੀ ਵਿੱਚ ਹੀ ਲੈ ਲਈਏ ਤਾਂ ਗੁਰੂ ਮਹਾਰਾਜ ਜੀ ਸਾਨੂੰ ਦੱਸਦੇ ਨੇ, ਜਿਹੜੀ ਧਰਤੀ ਹੈ ਨਾ, ਇਹ ਧਰਮਸ਼ਾਲਾ ਹੈ। ਤੇ ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਹ ਧਰਤੀ ਜਿੱਥੇ ਸਾਨੂੰ ਭੇਜਿਆ ਗਿਆ ਨਾ, ਇਹ ਧਰਮਸ਼ਾਲਾ ਆ। ਤੋ ਧਰਮਸ਼ਾਲਾ ਦੀਆਂ ਜਿਵੇਂ ਆਪਾਂ ਬਣਾਉਂਦੀਆਂ ਧਰਮਸ਼ਾਲਾ, ਉਹਦੀਆਂ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ। ਇਹ ਧਰਤੀ ਵੀ ਜਿਹੜੀ ਧਰਮਸ਼ਾਲਾ, ਇਹਦੀਆਂ ਵੀ ਟਰਮਸ ਐਂਡ ਕੰਡੀਸ਼ਨਸ ਨੇ। ਧਰਮਸ਼ਾਲਾ ਵਿੱਚ ਇੱਕ ਤਾਂ ਪੱਕੇ ਡੇਰੇ ਲਗਾ ਕੇ ਕੋਈ ਨਹੀਂ ਬੈਠ ਸਕਦਾ, ਥੋੜਾ ਹੀ ਸਮਾਂ ਰੁਕਣਾ ਹੁੰਦਾ ਔਰ ਜਾਣਾ ਹੁੰਦਾ। ਇਵੇਂ ਹੀ ਇਸ ਧਰਤੀ ਤੇ ਅਸੀਂ ਪੱਕੇ ਡੇਰੇ ਲਗਾ ਕੇ ਨਹੀਂ ਬੈਠ ਸਕਦੇ। ਜਿੰਨਾ ਸਵਾਸ ਸਾਨੂੰ ਮਿਲੇ ਨੇ, ਅਸੀਂ ਇੱਥੋਂ ਜਾਣਾ ਹੀ ਜਾਣਾ ਹੈ। ਦੂਸਰਾ, ਇਸ ਧਰਤੀ ਧਰਮਸ਼ਾਲਾ ਦਾ ਮਹਾਰਾਜ ਨੇ ਦੱਸ ਦਿੱਤਾ ਕਿ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇੱਥੇ ਧਰਤੀ ਵਿੱਚ ਆ ਕੇ ਜੋ ਅਸੀਂ ਕਰਮਾਂ ਦੇ ਬੀਜ ਬੀਜਣੇ ਨੇ, ਉਹ ਸਾਡੇ ਕਰਮਾਂ ਦੀ ਵਿਚਾਰ ਬਣੀ ਆ। ਪਰਮਾਤਮਾ ਸੱਚਾ ਆ, ਉਹਦਾ ਇਨਸਾਫ ਵੀ ਸੱਚਾ ਹੈ। ਸੋ ਕਰਮਾਂ ਦੇ ਬੀਜ ਤਾਂ ਬੜੇ ਧਿਆਨ ਨਾਲ ਸਾਨੂੰ ਬੀਜਣੇ ਚਾਹੀਦੇ ਨੇ। ਹੋਰ ਮਹਾਰਾਜ ਜੀ ਜਪਜੀ ਸਾਹਿਬ ਵਿੱਚ ਕਹਿੰਦੇ ਨੇ, ਪੁੰਨੀ ਪਾਪੀ ਆਖਣ ਨਾਹੀਂ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਪੁੰਨ ਪਾਪ ਕੋ ਕਹਿਣ ਦੀਆਂ ਗੱਲਾਂ ਨਹੀਂ, ਤੁਸੀਂ ਆਪ ਹੀ ਕਰਦੇ ਹੋ, ਆਪਣੇ ਨਾਲ ਆਪ ਹੀ ਲਿਖਾ ਲੈਂਦੇ ਹੋ। ਤਾਂ ਉਹਦਾ ਫਲ ਵੀ, ਜੋ ਕਰਮ ਤੁਸੀਂ ਬੀਜਦੇ ਹੋ, ਉਹਦਾ ਫਲ ਤੁਹਾਨੂੰ ਖਾਣਾ ਹੀ ਪੈਂਦਾ ਹੈ। ਸੋ ਜੋ ਸਾਡੇ ਰੋਜ਼ ਦੀ ਨੇਮ ਦੀ ਬਾਣੀ, ਇਹਦੇ ਵਿੱਚ ਮਹਾਰਾਜ ਜੀ ਸਾਨੂੰ ਰੋਜ਼ ਹੀ ਯਾਦ ਕਰਵਾਉਂਦੇ ਨੇ ਸਵੇਰੇ ਅੰਮ੍ਰਿਤ ਵੇਲੇ, ਵੀ ਸਾਰਾ ਦਿਨ ਭਾਈ ਕਰਮਾਂ ਦਾ ਧਿਆਨ ਰੱਖਿਓ। ਸ਼ੁਭ ਕਰਮ ਕਰੋਗੇ ਪੁੰਨ ਬਣਨਗੇ, ਸੁਖ ਫਲ ਮਿਲ ਜਾਏਗਾ। ਮਾੜੇ ਕਰਮ ਕਰੋਗੇ ਪਾਪ ਬਣ ਜਾਣਗੇ, ਦੁਖੀ ਰਹੋਗੇ ਜੀ। ਪਰ ਕੀ ਇਹ ਵੀ ਹੁੰਦਾ ਕਿ ਕਰਮ ਵੀ ਕਈ ਕਿਸਮ ਦੇ ਹੁੰਦੇ ਹਨ? ਹਾਂਜੀ, ਬਿਲਕੁਲ। ਕਰਮ ਇੱਕ ਤਾਂ ਜਿਹੜੇ ਹੁਣ ਅਸੀਂ ਸੰਗਤ ਕਰ ਰਹੇ ਸੀ ਆਪਸ ਵਿੱਚ ਸਾਰੇ ਜਣੇ, ਇਹ ਸਾਡੇ ਵਰਤਮਾਨ ਦੇ ਕਰਮ, ਇਹਨੂੰ ਕਿਰਿਆਮਾਨ ਕਰਮ ਕਹਿੰਦੇ ਨੇ। ਇਹ ਬੀਤੀ ਜਾ ਰਹੇ ਨੇ, 1 ਸੈਕਿੰਡ ਪਹਿਲਾਂ, 1 ਮਿੰਟ ਜੋ ਪਿਛਲਾ ਕਰਦਿਆਂ ਕਰਦਿਆਂ ਜਿਹੜਾ ਪਾਸਟ ਵਿੱਚ ਜਾਈ ਜਾ ਰਹੇ ਨੇ, ਇਹ ਸਾਡੇ ਕਰਮ ਸਟੋਰ ਹੋਈ ਜਾ ਰਹੇ ਨੇ। ਬੀਜੇ ਤਾਂ ਗਏ, ਇੱਧਰੋਂ ਬੋਲਿਆ ਗਿਆ, ਉੱਧਰੋਂ ਸੁਣਿਆ ਗਿਆ, ਕੋਈ ਮਨ ਵਿੱਚ ਵਿਚਾਰ ਆਇਆ, ਕੁਛ ਵੀ। ਸੋ ਇਹ ਕਰਮ ਬੀਜੇ ਤਾਂ ਗਏ, ਇਹ ਸਟੋਰ ਹੋਈ ਜਾ ਰਹੇ ਨੇ, ਇਹਨਾਂ ਨੂੰ ਸੰਚਿਤ ਕਰਮ ਕਹਿੰਦੇ ਨੇ। ਇੱਦਾਂ ਹੀ ਸਾਡੇ ਜਨਮਾਂ ਜਨਮਾਂ ਦੇ ਬਹੁਤ ਸਾਰੇ ਸੰਚਿਤ ਕਰਮ ਸਾਡੇ ਕੋਲ ਪਏ ਨੇ।
ਜਿਨ੍ਹਾਂ ਦਾ ਕੁਝ ਸੰਚਿਤ ਕਰਮਾਂ ਦਾ ਫਲ ਸਾਨੂੰ ਲਿਖ ਕੇ ਇਸ ਸੰਸਾਰ ਵਿੱਚ ਭੇਜ ਦਿੱਤਾ ਜਾਂਦਾ, ਜਿਸ ਨੂੰ ਪ੍ਰਾਰਬਧ ਕਰਮ ਕਹਿੰਦੇ ਨੇ। ਸੋ ਉਹ ਅਸੀਂ ਕਰਮ ਵੀ ਨਾਲ ਲੈ ਕੇ ਆਉਂਦੇ ਹਾਂ, ਪਲੱਸ ਨਾਲ ਸਾਨੂੰ ਫ੍ਰੀ ਵਿਲ ਹੁੰਦੀ ਹੈ ਵੀ ਇੱਥੇ ਅਸੀਂ ਨਵੇਂ ਕਰਮ ਕਿਹੋ ਜਿਹੇ ਬੀਜਣੇ ਨੇ, ਪੁਰਾਣੇ ਅਸੀਂ ਕਰਮ ਕਿਵੇਂ ਸਾਫ਼ ਕਰਨੇ ਨੇ। ਇਹ ਗੁਰਬਾਣੀ ਵਿੱਚ ਸਾਨੂੰ ਜੁਗਤਾਂ ਦੱਸੀਆਂ ਜਾਂਦੀਆਂ ਨੇ। ਤਾਂ 3 ਤਰ੍ਹਾਂ ਦੇ ਕਰਮ, ਕਿਰਿਆਮਾਨ ਕਰਮ ਜਿਹੜੇ ਹੁਣ ਅਸੀਂ ਕਰ ਰਹੇ ਹਾਂ, ਜਿਹੜੇ ਬੀਤੀ ਜਾ ਰਹੇ ਨੇ, ਸਾਡੇ ਸਟੋਰ ਹੋਈ ਜਾ ਰਹੇ ਨੇ, ਸੰਚਿਤ ਕਰਮ, ਔਰ ਇਹਨਾਂ ਦਾ ਜਿਹੜਾ ਸਾਨੂੰ ਫਲ ਮਿਲਦਾ ਉਹਨੂੰ ਪ੍ਰਾਰਬਧ ਕਰਮ ਕਹਿ ਦਿੰਦੇ ਨੇ। ਜੀ, ਪਰ ਹਾਂਜੀ। ਅੱਜ ਦੌਰ ਕੁਝ ਇਹੋ ਜਿਹਾ ਹੈ, ਫਾਸਟ ਟਰੈਕ ਜੀਵਨ ਸਾਰੇ ਜੀਂਦੇ ਨੇ, ਭਾਵੇਂ ਹਾਂਜੀ। ਮਹਾਮਾਰੀ ਦੇ ਕਾਰਨ ਇੱਕਦਮ ਫੁੱਲ ਸਟਾਪ ਲੱਗੀ ਹੈ, ਪਰ ਹਾਂਜੀ। ਕੋਸ਼ਿਸ਼ ਕਰਦੇ ਨੇ ਕਿ ਸਾਡੇ ਮਾੜੇ ਕਰਮ ਇੱਕਦਮ ਹੀ ਘਟ ਜਾਣ ਤੇ ਇੱਕਦਮ ਹੀ ਸਾਡਾ ਜੀਵਨ ਜਿਹੜਾ ਸੁਖਾਲਾ ਹੋ ਜਾਵੇ, ਲਗਜ਼ੂਰੀਅਸ ਹੋ ਜਾਵੇ। ਕਿ ਗੁਰਬਾਣੀ ਦੇ ਮਾਧਿਅਮ ਤੇ ਸਾਨੂੰ ਇਸ ਦੀ ਸੋਝੀ ਕਿਸ ਤਰ੍ਹਾਂ ਮਿਲਦੀ ਹੈ ਕਿ ਨਹੀਂ, ਇਸ ਤਰ੍ਹਾਂ ਨਹੀਂ ਸ਼ਾਇਦ ਹੋ ਸਕਦਾ? ਨਹੀਂ, ਨਹੀਂ, ਬਿਲਕੁਲ ਹੋ ਸਕਦਾ। ਗੁਰਬਾਣੀ ਨੇ ਸਾਨੂੰ ਬਹੁਤ ਸਾਰੀਆਂ ਨੇ ਪੂਰਨ ਸੰਭਾਵਨਾਵਾਂ ਦਿੱਤੀਆਂ ਨੇ ਵੀ ਜਿੰਨੇ ਮਰਜ਼ੀ ਅਸੀਂ ਮਾੜੇ ਕਰਮ ਕੀਤੇ ਹੋਣ, ਪਰੇਸ਼ਾਨ ਡਰਨ ਦੀ ਜ਼ਰੂਰਤ ਨਹੀਂ। ਉਹ ਤਾਂ ਕਰ ਚੁੱਕੇ ਆ ਨਾ ਹੁਣ ਅਸੀਂ, ਉਹਨਾਂ ਦਾ ਫਲ ਵੀ ਆਵੇਗਾ, ਇਹ ਨਹੀਂ ਕਿ ਨਹੀਂ ਆਏਗਾ। ਸੋ ਜਿਹੜੇ ਪ੍ਰਾਰਬਧ ਕਰਮ, ਸੰਚਿਤ ਕਰਮਾਂ ਵਿੱਚੋਂ ਜਿਹੜੇ ਪ੍ਰਾਰਬਧ ਕਰਮ ਲਿਖੇ ਗਏ ਨੇ, ਉਹਨਾਂ ਦਾ ਫਲ ਤਾਂ ਆਉਣਾ ਹੀ ਹੈ। ਉਹ ਗਿਆਨੀ ਕੋਲ ਵੀ ਆਉਂਦਾ, ਅਗਿਆਨੀ ਕੋਲ ਵੀ ਆਉਂਦਾ, ਉਹ ਸਾਰਿਆਂ ਕੋਲ ਹੀ ਆਉਂਦਾ। ਅਗਿਆਨੀ ਜਿਹੜਾ ਉਹਦੇ 'ਚ ਦੁਖੀ ਰਹਿੰਦਾ ਵੀ ਮੇਰੇ ਨਾਲ ਕਿਉਂ ਹੋ ਗਿਆ, ਕਦੇ ਰੱਬ ਨੂੰ ਬਲੇਮ ਕਰੂਗਾ, ਕਦੇ ਦੂਸਰੇ ਨੂੰ ਕਰੀ ਜਾਊਗਾ, ਉਹਦੇ ਕਾਰਨ ਮੇਰੇ ਜੀਵਨ ਵਿੱਚ ਹੋਇਆ, ਜਾਂ ਰੱਬਾ ਤੂੰ ਮੇਰੇ ਨਾਲ ਕਿਉਂ ਕੀਤਾ। ਲੇਕਿਨ ਜਿਹੜਾ ਗਿਆਨੀ ਹੈ, ਗਿਆਨੀ ਮਤਲਬ ਜਿਹੜਾ ਗੁਰੂ ਦੇ ਬਚਨਾਂ ਨੂੰ ਸਮਝਦਾ ਆ, ਬਾਣੀ ਦੀ ਵਿਚਾਰਦਾ ਆ, ਉਹਨੂੰ ਪਤਾ ਆ ਕਿ ਗੁਰੂ ਮਹਾਰਾਜ ਜੀ ਕਹਿੰਦੇ ਦੱਦੇ ਦੋਸ ਨਾ ਦੇਉ ਕਿਸੈ, ਦੋਸ ਕਰਮਾਂ ਆਪਣਿਆ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੇ ਅਵਰ ਜਨਾ। ਵੀ ਜ਼ਰੂਰ ਮੇਰਾ ਹੀ ਕੋਈ ਕਰਮ ਜਿਹੜਾ ਅੱਗੇ ਸਾਹਮਣੇ ਆ ਗਿਆ ਆ, ਉਹ ਫਿਰ ਕੀ ਕਰਦਾ, ਉਹ ਫਿਰ ਰੱਬ ਦੇ ਹੁਕਮ ਨੂੰ ਦੇਖਦਾ ਜੀ। ਉਹਦਾ ਹੁਕਮ ਆ ਜੋ ਮੈਂ ਕਰਮ ਕੀਤਾ ਉਹਦਾ ਫਲ ਮੈਨੂੰ ਮਿਲਣਾ, ਸੋ ਮੇਰੇ ਜੀਵਨ ਵਿੱਚ ਆਇਆ। ਉਹ ਕੀ ਕਰਦਾ ਫਿਰ ਇਹਦੇ 'ਚ ਦੁਖੀ ਰਹਿਣ ਦੀ ਬਜਾਏ ਇੱਕ ਤਾਂ ਐਕਸੈਪਟੈਂਸ, ਸਵੀਕਾਰ ਕਰਦਾ ਵੀ ਮੇਰਾ ਹੀ ਬੀਜਿਆ ਹੋਇਆ ਕਰਮ ਆ ਗਿਆ। ਅੱਗੇ ਤੋਂ ਤੌਬਾ ਕਰਦਾ ਕਿ ਅੱਜ ਤੋਂ ਬਾਅਦ ਕੋਈ ਵੀ ਮਾੜੇ ਕਰਮ ਨਹੀਂ ਕਰਨੇ ਨੇ, ਔਰ ਨਾਲ ਹੀ ਉਹ ਕੀ ਕਰਦਾ ਆ, ਨਾਮ ਜਪਦਾ ਹੈ, ਸੰਗਤ ਕਰਦਾ ਹੈ, ਸੇਵਾ ਸਿਮਰਨ ਵਿੱਚ ਲੱਗ ਜਾਂਦਾ, ਜਿਹਦੇ ਨਾਲ ਕਿ ਉਹਦੀਆਂ ਮਨ ਦੀਆਂ ਮੈਲਾਂ ਵੀ ਸਾਫ਼ ਹੁੰਦੀਆਂ ਨੇ, ਔਰ ਉਹਦੀ ਜਿਹੜੀ ਮਨ ਆ ਪਰਮਾਤਮਾ ਨਾਲ ਵੀ ਜੁੜਿਆ ਰਹਿੰਦਾ ਹੈ। ਜੀ। ਹਾਂਜੀ। ਤੇ ਜੇ ਅਸੀਂ ਗੁਰੂ ਸਾਹਿਬਾਨ ਦੀ ਜੀਵਨੀ ਜਾਂ ਇਤਿਹਾਸ ਵਿੱਚੋਂ ਦੇਖੀਏ ਤਾਂ ਕਰਮ ਭੋਗਣਾ ਅਤੇ ਹੁਕਮ 'ਚ ਰਹਿਣਾ ਹਾਂਜੀ। ਲੜਾਇਆ ਜਾਵੇ। ਦੇਖੋ, ਗੁਰੂ ਸਾਹਿਬ ਤਾਂ ਬਾਣੀ ਵਿੱਚ, ਗੁਰੂ ਸਾਹਿਬ ਦਾ ਜੀਵਨ ਵੀ ਪ੍ਰੈਕਟੀਕਲ, ਬਾਣੀ ਵਿੱਚ ਵੀ ਸਾਨੂੰ ਬਾਰ-ਬਾਰ ਸਮਝਾਈ ਜਾ ਰਹੇ ਨੇ ਤੇ ਪਹਿਲਾਂ ਹੀ ਮਹਾਰਾਜ ਜੀ ਕਹਿੰਦੇ ਨੇ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੈ ਜੀਵ ਆਤਮਾ, ਅਗਰ ਤੂੰ ਪਰਮਾਤਮਾ ਨੂੰ ਮਿਲਣਾ ਚਾਹੁੰਦੀ ਹੈ, ਅਗਰ ਕੂੜਿਆਰ ਤੋਂ ਸਚਿਆਰ ਹੋਣਾ ਚਾਹੁੰਦੀ ਹੈ, ਤੂੰ ਕਿਵੇਂ ਹੋ ਪਾਏਂਗੀ? ਫਿਰ ਕੀ ਕਰ, ਤੂੰ ਰੱਬ ਦੀ ਰਜ਼ਾ ਵਿੱਚ ਰਾਜੀ ਹੋਣਾ ਸ਼ੁਰੂ ਕਰ ਦੇ। ਕਿਉਂਕਿ ਜਦ ਤੱਕ ਅਸੀਂ ਰੱਬ ਦੀ ਰਜ਼ਾ ਵਿੱਚ ਰਾਜੀ ਨਹੀਂ ਹੁੰਦੇ, ਅਸੀਂ ਪਰਮਾਤਮਾ ਤੋਂ ਦੂਰ ਹੀ ਰਹਾਂਗੇ। ਮਹਾਰਾਜ ਜੀ ਕਹਿੰਦੇ ਨੇ ਹੁਕਮ ਮੰਨਿਐ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਈ ਸੀ। ਸੋ ਜਦ ਤੱਕ ਉਹਦੀ ਰਜ਼ਾ ਵਿੱਚ ਰਾਜੀ ਅਸੀਂ ਨਹੀਂ ਹੁੰਦੇ। ਹੁਣ ਗੁਰੂ ਸਾਹਿਬ ਦਾ ਜੀਵਨ ਦੇਖੀਏ ਤਾਂ ਮਹਾਰਾਜ ਜੀ ਤਾਂ ਸਾਰਾ ਪ੍ਰੈਕਟੀਕਲ ਰਜ਼ਾ ਵਿੱਚ ਹੀ ਰਹੇ ਨੇ, ਔਰ ਗੁਰੂ ਨਾਨਕ ਦੇਵ ਜੀ ਸੰਸਾਰ ਵਿੱਚ ਨਿਰੰਕਾਰੀ ਜੋਤ ਸਾਡੇ ਲਈ ਸੱਚ ਦਾ ਗਿਆਨ ਲੈ ਕੇ ਆਏ ਨੇ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪਿਓਰਿਟੀ ਦਾ ਪੰਥ, ਪਵਿੱਤਰਤਾ ਦਾ ਪੰਥ ਮਾਰੇ ਨੇ ਸਾਨੂੰ ਮਾਰਗ ਦਿੱਤਾ। ਤੋ ਅਗਰ ਗੁਰੂ ਨਾਨਕ ਦੇਵ ਜੀ ਦੀ ਜੋਤ ਪ੍ਰਵੇਸ਼ ਕੀਤੀ, ਅਨੇਕਾਂ ਹੀ ਸਿੱਖ ਸਨ ਗੁਰੂ ਨਾਨਕ ਦੇਵ ਜੀ ਦੇ, ਜਿਹੜੇ ਬੜੇ ਪ੍ਰੇਮ ਨਾਲ, ਭਾਵਨਾ ਨਾਲ ਸੇਵਾ ਕਰਦੇ ਸਨ। ਜੋਤ ਕਿੱਥੇ ਪ੍ਰਵੇਸ਼ ਕੀਤੀ? ਧੰਨ ਬਾਬਾ ਲਹਿਣਾ ਜੀ ਦੇ ਵਿੱਚ, ਕਿਉਂਕਿ ਉਹ ਹੁਕਮ ਮੰਨਦੇ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ। ਕਿੰਨੇ ਪਰਚੇ ਪਾਏ ਗਏ। ਅਗਰ ਕਿਹਾ ਵੀ ਰਾਤ ਨੂੰ ਕਿਹਾ ਤਾਂ ਮਹਾਰਾਜ ਨੇ ਵੀ ਆਹ ਕਰਮ ਕਰੋ, ਉਹਨਾਂ ਨੇ ਨਹੀਂ ਕਿਹਾ ਜੀ ਰਾਤ ਆਪਾਂ ਸਵੇਰ ਨੂੰ ਕਰ ਲਵਾਂਗੇ, ਜਦ ਕਿ ਬੱਚਿਆਂ ਨੇ, ਹੋਰ ਗੁਰਸਿੱਖਾਂ ਨੇ ਕਿਹਾ ਵੀ ਮਹਾਰਾਜ ਜੀ ਦਿਨ ਚੜੇ ਕਰਮ ਕਰ ਲਾਂਗੇ। ਉਹਨਾਂ ਨੇ ਉਦੋਂ ਹੀ ਉੱਠ ਕੇ ਤੁਰ ਪਏ। ਅਗਰ ਕੁਛ ਵੀ ਗੁਰੂ ਮਹਾਰਾਜ ਨੇ ਜੋ ਵੀ ਕਿਹਾ, ਮੁਰਦਾ ਖਾਣ ਨੂੰ ਕਿਹਾ, ਬੇਸ਼ੱਕ ਉੱਥੇ ਦੇਗ ਸੀ, ਲੇਕਿਨ ਉਹਨਾਂ ਨੂੰ ਨਹੀਂ ਸੀ ਪਤਾ। ਮੁਰਦਾ ਖਾਣ ਨੂੰ ਕਿਹਾ ਉਹਨਾਂ ਨੇ, ਸਤਿਗੁਰੂ ਜੀ ਕਿਹੜੇ ਪਾਸੋਂ ਚੱਕੀਏ ਦੱਸੋ। ਮਤਲਬ ਹਰ ਹੁਕਮ ਉਹਨਾਂ ਦਾ ਉਹ ਮੰਨਦੇ ਰਹੇ। ਹੁਕਮ ਮੰਨ ਕੇ ਹੀ ਉਹਨਾਂ ਦਾ ਅੰਗ ਬਣ ਗਿਆ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ। ਇਸ ਕਰਕੇ ਬਾਣੀ ਵਿੱਚ ਸਾਨੂੰ ਸਮਝਾਇਆ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ। ਸੋ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ, ਗੁਰੂ ਅੰਗਦ ਦੇਵ ਜੀ ਦਾ ਹੁਕਮ ਮੰਨਿਆ ਤੋਂ ਗੁਰਤਾ ਗੱਦੀ ਦੇ ਮਾਲਕ ਬਣ ਗਏ। ਸਾਰੇ ਗੁਰੂ ਸਾਹਿਬਾਨ ਦਾ ਜੀਵਨ ਅਸੀਂ ਪ੍ਰੈਕਟੀਕਲ ਦੇਖੀ ਜਾਈਏ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇੰਨਾ ਜ਼ਿਆਦਾ ਹੁਕਮ,
ਦੀਨ ਦੁਨੀਆ ਦੇ ਮਾਲਕ ਹੋਣ, ਪ੍ਰਤੱਖ ਹਰ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਔਰ ਤੱਤੀਆਂ ਤਵੀਆਂ ਦੇ ਉੱਤੇ ਬੈਠ ਗਏ। ਉਹ ਜੋ ਬਾਣੀ ਲਿਖੀ ਹੈ ਨਾ, ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੇ, ਤੋ ਤੱਤੀਆਂ ਤਵੀਆਂ ਉੱਤੇ ਬੈਠ ਕੇ ਵੀ ਦੱਸ ਰਹੇ ਨੇ ਉਹਦਾ ਭਾਣਾ ਕਿਵੇਂ ਮਿੱਠਾ ਲੱਗ ਰਿਹਾ। ਜਦ ਕਿ ਸਾਈਂ ਮੀਆਂ ਮੀਰ ਜੀ ਵਰਗੇ ਫਕੀਰ, ਜਿਨ੍ਹਾਂ ਦੇ ਬਾਦਸ਼ਾਹ ਜਿਹੜੇ ਉਹਨਾਂ ਦਾ ਸਤਿਕਾਰ ਵੀ ਕਰਦੇ ਨੇ, ਉਹ ਕਹਿੰਦੇ ਨੇ ਵੀ ਮੈਂ ਤਖਤਾ ਪਲਟ ਦੇਵਾਂ, ਸਾਰਾ ਕੁਛ ਕਰ ਦੇਵਾਂ। ਕਹਿੰਦੇ ਨਹੀਂ ਸਾਈਂ ਜੀ, ਇਹ ਜਿਹੜਾ ਬਾਣੀ ਲਿਖੀ ਆ ਨਾ, ਹੁਕਮ ਵਿੱਚ ਰਹਿਣਾ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਇਹੀ ਤਾਂ ਸਮਾਂ ਹੈ ਹੁਣ ਜਿਹੜਾ ਅਸੀਂ ਪ੍ਰੈਕਟੀਕਲ ਕਰਕੇ ਇਹਨੂੰ ਆਪਣੇ ਪਿੰਡੇ ਤੇ ਹਟਾਉਣਾ, ਤਾਂ ਕਿ ਜਿਹੜੇ ਵੀ ਬਾਣੀ ਪੜ੍ਹਨ, ਇਕੱਲੇ ਸਿੱਖਾਂ ਦੀ ਨਹੀਂ ਗੱਲ, ਜਿਹੜੇ ਵੀ ਬਾਣੀ ਪੜ੍ਹਨ ਉਹ ਇਹ ਨਾ ਕਹਿ ਦੇਣ ਵੀ ਦੂਸਰਿਆਂ ਲਈ ਤਾਂ ਲਿਖ ਦਿੱਤਾ, ਆਪ ਤਾਂ ਗੁਰੂ ਨੇ ਕੀਤਾ ਹੀ ਨਹੀਂ। ਤਾਂ ਗੁਰੂ ਪ੍ਰੈਕਟੀਕਲ ਕਰਕੇ ਸਾਨੂੰ ਸਮਝਾਉਂਦੇ ਨੇ। ਜਿਵੇਂ ਟੀਚਰ ਨੂੰ ਸਾਰੀ ਨੌਲੇਜ ਹੁੰਦੀ ਹੈ, ਲੇਕਿਨ ਉਹ 2+2 ਵੀ ਲਿਖ ਲਿਖ ਕੇ ਬੱਚਿਆਂ ਨੂੰ ਸਮਝਾਉਂਦਾ, ਇਵੇਂ ਹੀ ਗੁਰੂ ਤਾਂ ਖੁਦ ਪ੍ਰਤੱਖਾਰ ਨੇ, ਲੇਕਿਨ ਸਾਨੂੰ ਪ੍ਰੈਕਟੀਕਲ ਕਰ ਕਰਕੇ ਸਮਝਾਇਆ। ਤਾਂ ਆਪਾਂ ਅਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਦੇਖ ਲਈਏ, ਤਾਂ ਤੁਸੀਂ ਦੇਖੋ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਸਤਿਗੁਰੂ ਜੀ ਪਹੁੰਚਦੇ ਨੇ, ਉਸ ਵਕਤ ਬਾਹਰੀ ਤੌਰ ਤੇ, ਸੰਸਾਰਿਕ ਤੌਰ ਤੇ ਦੇਖੋ ਹਾਲਾਤ ਬੜੇ ਦੁਖਦਾਈ ਨੇ। ਸਤਿਗੁਰੂ ਜੀ ਦੇ ਮਾਤਾ ਜੀ ਛੋਟੇ ਸਾਹਿਬਜ਼ਾਦੇ ਕਿੱਧਰ ਚਲੇ ਗਏ ਕੁਛ ਵੀ ਪਤਾ ਨਹੀਂ। ਵੱਡੇ ਸਾਹਿਬਜ਼ਾਦਿਆਂ ਦੀਆਂ ਸਤਿਗੁਰਾਂ ਦੇ ਸਾਹਮਣੇ ਇੱਕ ਦਿਨ ਪਹਿਲਾਂ ਸ਼ਹੀਦੀਆਂ ਪਈਆਂ ਨੇ। 5 ਪਿਆਰਿਆਂ ਵਿੱਚੋਂ 3 ਪਿਆਰਿਆਂ ਦੀਆਂ ਸ਼ਹੀਦੀਆਂ ਵੀ ਪੈ ਗਈਆਂ, ਔਰ ਕਿੰਨੇ ਸਿੱਖ ਜਾਨਾਂ ਵਾਰ ਗਏ ਸਤਿਗੁਰੂ ਦੇ ਸਾਹਮਣੇ। ਤੋ ਜਿਨ੍ਹਾਂ ਨੂੰ ਆਪਣੇ ਬੱਚਿਆਂ ਤੋਂ ਵੱਧ ਮਹਾਰਾਜ ਜੀ ਪਿਆਰ ਕਰਦੇ ਨੇ, ਤੋ ਔਰ ਹੁਣ ਮਾਛੀਵਾੜੇ ਦੇ ਜੰਗਲਾਂ ਵਿੱਚ ਨਾ ਤਾਜੋ ਨਾ ਤਖਤ, ਸੰਸਾਰਿਕ ਤੌਰ ਤੇ ਜੋ ਸੁਵਿਧਾ ਕੁਛ ਵੀ ਨਹੀਂ, ਕਹਿਰ ਦੀ ਸਰਦੀ, ਜਾਮੋ ਲੀਰੋ ਲੀਰ, ਚਰਨਾਂ ਵਿੱਚ ਛਾਲੇ ਨੇ। ਤਾਂ ਉਹ ਉੱਥੇ ਮਹਾਰਾਜ ਜੀ ਪਰਮਾਤਮਾ ਨਾਲ ਸਾਂਝ ਕਿਹੋ ਜਿਹੀ ਪਾ ਰਹੇ ਨੇ, ਕਿਹੋ ਜਿਹਾ ਕਨੈਕਸ਼ਨ ਹੈ, ਕਿਹੋ ਜਿਹਾ ਰਿਲੇਸ਼ਨ ਹੈ, ਪ੍ਰੇਮ ਭਰਿਆ, ਰਜਾ ਵਿੱਚ ਰਾਜੀ ਰਹਿਣ ਵਾਲਾ। ਮਹਾਰਾਜ ਕਹਿੰਦੇ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਕੀ ਹਾਲ ਦੱਸ ਰਹੇ ਨੇ ਵੀ ਮਹਾਰਾਜ ਜੀ ਸਾਡੇ ਪੁੱਤਰ ਸ਼ਹੀਦੀਆਂ ਪਾ ਗਏ, ਸਾਡੇ ਮਾਤਾ ਜੀ ਵਿਛੜ ਗਏ? ਨਹੀਂ, ਕਹਿੰਦੇ ਤੁਧ ਬਿਨ ਰੋਗ ਰਜਾਈਆਂ ਤਾਂ ਉੱਡਣ, ਨਾਗ ਨਿਵਾਸਾਂ ਤੇ ਰਹਿਣਾ। ਅਗਰ ਮਾਛੀਵਾੜੇ ਦੇ ਜੰਗਲਾਂ ਵਿੱਚ ਕਹਿਰ ਦੀ ਸਰਦੀ ਆ ਨਾ, ਇਹ ਸਾਨੂੰ ਚੰਗੀ ਲੱਗਦੀ ਆ, ਕਿਉਂਕਿ ਤੁਹਾਡੇ ਹੁਕਮ ਵਿੱਚ ਹੈ। ਤੁਹਾਡੇ ਤੋਂ ਬਿਨਾਂ ਅਗਰ ਸਾਨੂੰ ਨਿੱਘੀਆਂ ਰਜਾਈਆਂ ਵੀ ਮਿਲ ਜਾਣ, ਉਹ ਤਾਂ ਸਾਡੇ ਲਈ ਇਵੇਂ ਹੈ ਜਿਵੇਂ ਰੋਗ ਹੈ। ਇਹ ਮਹਾਰਾਜ ਨੇ ਸਾਨੂੰ ਪ੍ਰੈਕਟੀਕਲ ਦੱਸਿਆ ਵੀ ਉਹਦੀ ਜੋ ਅਸੀਂ ਕਰਮ ਕਰਨੇ ਨੇ ਉਹ ਕਰਨੇ। ਇਹ ਨਹੀਂ ਕਿ ਦੁਸ਼ਮਣ ਦਾ ਮੁਕਾਬਲਾ ਨਹੀਂ ਕੀਤਾ, ਸਭ ਕੁਝ ਕੀਤਾ ਜੋ ਕਰਨਾ। ਉਹਦੇ ਵਿੱਚ ਫਿਰ ਫਲ ਦੀ ਇੱਛਾ ਨਹੀਂ ਵੀ ਅਸੀਂ ਤਾਂ ਧਰਮ ਯੁੱਧ ਕਰ ਰਹੇ ਹਾਂ ਤਾਂ ਸਾਰਾ ਕੁਝ ਸਾਡੇ ਮੁਤਾਬਕ। ਫਿਰ ਜੋ ਪਰਮਾਤਮਾ ਦੇ ਹੁਕਮ ਵਿੱਚ ਰਜਾ ਵਿੱਚ ਆ, ਉਹਦੇ ਵਿੱਚ ਰਾਜੀ ਰਹਿ ਕੇ ਉਹਦੇ ਨਾਲ ਪ੍ਰੇਮ, ਇੰਨਾ ਕੁ ਜ਼ਿਆਦਾ ਪ੍ਰੇਮ। ਔਰ ਗੁਰੂ ਸਾਹਿਬ ਨੇ ਤਾਂ ਦੱਸਿਆ ਕਿ ਪਰਮਾਤਮਾ ਹੈ ਹੀ ਪ੍ਰੇਮ, ਉਹਨੂੰ ਮਿਲਣਾ ਆ ਤਾਂ ਵੀ ਪ੍ਰੇਮ ਦੀ ਪਰਿਭਾਸ਼ਾ ਦੱਸੀ ਆ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਔਰ ਪਰਮਾਤਮਾ ਪ੍ਰੇਮ ਕਰਕੇ ਹੀ ਫੈਲਿਆ ਹੋਇਆ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਸੋ ਪ੍ਰੇਮ ਕਰਨ ਵਾਲਾ ਹੀ ਉਹਦੀ ਰਜ਼ਾ ਚ ਰਾਜੀ ਰਹਿ ਸਕਦਾ ਹੈ। ਦੂਸਰਾ ਬਲੇਮ ਕਰੀ ਜਾਊਗਾ, ਕੰਪਲੇਂਟਸ ਕਰੀ ਜਾਊਗਾ, ਰੱਬਾ ਮੇਰੇ ਨਾਲ ਇਹ ਕਿਉਂ ਕਰ ਦਿੱਤਾ। ਪ੍ਰੇਮ ਕਰਨ ਵਾਲਾ ਸਮਝਦਾ ਵੀ ਤੇਰੇ ਘਰ ਸਦਾ ਸਦਾ ਹੈ ਨਿਆ, ਜੋ ਹੋ ਰਿਹਾ ਇਨਸਾਫ ਜੀ ਹੋ ਰਿਹਾ ਮੇਰੇ ਨਾਲ। ਜੀ ਹਾਂਜੀ। ਨਾਲ ਦੇ ਨਾਲ ਜਿਹੜੇ ਅੱਜ ਕੱਲ ਫੈਮਲੀਜ਼ ਵਿੱਚ ਹੀ ਦੇਖ ਲਈਏ ਜਾਂ ਪੀਅਰ ਸਰਕਲ ਵਿੱਚ ਦੇਖ ਲਈਏ, ਤਾਂ ਉਹ ਕਹਿੰਦੇ ਨੇ ਕਿ ਰੱਬ ਮੇਰੇ ਨਾਲ ਨਾਰਾਜ਼ ਹੋ ਗਿਆ ਜਾਂ ਨਹੀਂ, ਕਿਉਂਕਿ ਪਹਿਲਾਂ ਚ ਦੇਖਦੇ ਸੀ ਪੁਰਾਣਿਆਂ ਚ ਬਜ਼ੁਰਗਾਂ ਵਿੱਚ ਕਿ ਭਾਵੇਂ ਸ਼ਾਇਦ ਜੇ ਇੱਕ ਤਾਂ ਧਰਮੀ ਵੀ ਸੀਗੇ, ਜੇ ਬਹੁਤ ਜ਼ਿਆਦਾ ਧਰਮੀ ਵੀ ਨਹੀਂ ਸੀਗੇ, ਰੱਬ ਦੀ ਹੋਂਦ ਨੂੰ ਕੁਐਸਚਨ ਨਹੀਂ ਕਰਦੇ ਸੀ। ਪਰ ਅੱਜ ਨਾਸਤਿਕਤਾ ਦਾ ਇੰਨਾ ਉਹ ਦੌਰ ਹੈ ਕਿ ਕਲੀਅਰਲੀ ਕਹਿ ਦਿੰਦੇ ਕਿ ਰੱਬ ਤਾਂ ਹੈ ਨਹੀਂ, ਰੱਬ ਹੈ ਨਹੀਂ। ਇਸ ਤਰ੍ਹਾਂ ਇਹ ਅੱਜ ਦਾ ਦੌਰ ਕਿਸ ਤਰ੍ਹਾਂ ਆ ਗਿਆ ਕਿ ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਤਾਂ ਰੱਬ ਦੀ ਹੋਂਦ ਨੂੰ ਬੜੇ ਪਿਆਰ ਨਾਲ ਮੰਨਦੇ ਸੀ ਔਰ ਸਾਨੂੰ ਵੀ ਸਿਖਾਉਂਦੇ ਸੀ। ਪਰ ਅੱਜ ਦਾ ਦੌਰ ਇਹ ਆ ਗਿਆ ਕਿ ਗੋਡ ਇਜ਼ ਨਾਟ ਦੇਅਰ, ਏਦਾਂ ਕਹਿ ਦਿੰਦੇ ਆ। ਤੇ ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਇਹ ਕਿਰਪਾ ਦਾ ਮਾਧਿਅਮ ਹੈ ਜਾਂ ਇਹਨਾਂ ਦਾ ਕਰਮ ਹੈ ਕਿ ਇਹ ਨਾਸਤਿਕਤਾ ਹੈ। ਦੇਖੋ, ਇੱਕ ਤਾਂ ਜਿਹੜਾ ਤੁਸੀਂ ਕਿਹਾ ਨਾ ਕਿ ਰੱਬ ਨਾਰਾਜ਼ ਹੁੰਦਾ, ਲੋਕ ਕਹਿੰਦੇ ਸਾਡਾ ਨਾਰਾਜ਼ ਹੋ ਗਿਆ ਜਾਂ ਰੱਬ ਹੈ ਹੀ ਨਹੀਂ। ਰੱਬ ਕਿਸੇ ਨਾਲ ਵੀ ਨਾਰਾਜ਼ ਨਹੀਂ ਹੁੰਦਾ, ਔਰ ਰੱਬ ਕਿਸੇ ਨੂੰ ਪਨਿਸ਼ ਵੀ ਨਹੀਂ ਕਰਦਾ। ਜੋ ਜੀਵਨ ਵਿੱਚ ਸਾਡੇ ਦੁੱਖ ਆਉਂਦੇ ਨੇ ਨਾ, ਸਾਡੇ ਕਰਮਾਂ ਦਾ ਹੀ ਸਾਨੂੰ ਫਲ ਮਿਲਦਾ। ਇਹ ਰੱਬ ਦਾ ਹੁਕਮ ਆ। ਬਹੁਤ ਵਾਰ ਸੰਗਤਾਂ ਮਿਲਦੀਆਂ, ਉਹ ਕਹਿੰਦੀਆਂ ਵੀ ਮੇਰੇ ਨਾਲ ਹੀ ਮਾੜਾ ਕਰਨਾ ਸੀ ਰੱਬ ਨੇ, ਵੀ ਮੇਰੇ ਨਾਲ ਹੀ ਸਾਰੇ ਚੰਗੇ ਭਲੇ ਨੇ, ਮੇਰੇ ਤੇਰੇ ਰੱਬ ਕੋਲ ਮੇਰਾ ਤੇਰਾ ਕੋਈ ਨਹੀਂ, ਉਹਦੇ ਸਾਰੇ ਹੀ ਬੱਚੇ ਨੇ ਨਾ। ਤੇ ਅਗਰ ਕਿਸੇ ਦੇ 2 ਬੱਚੇ ਨੇ, ਉਹ ਦੋਨਾਂ ਬੱਚਿਆਂ ਨੂੰ ਕਿੰਨਾ ਪਰਮਾਤਮਾ, ਅਸੀਂ ਲਾ ਲਈਏ ਪ੍ਰੈਕਟੀਕਲ ਸੰਸਾਰਿਕ ਜੀਵ ਆ, ਆਪਣੇ ਸਾਡੇ ਮੰਨ ਲਓ 2 ਬੱਚੇ ਨੇ ਜਾਂ 3 ਨੇ, 4 ਨੇ, ਅਸੀਂ ਸਾਰੇ ਬੱਚੇ ਚਾਹਾਂਗੇ ਸਾਡੇ ਬੱਚੇ ਸੁਖੀ ਰਹਿਣ ਔਰ ਵਧੀਆ ਆਪਣੀ ਜਿਹੜੀ ਆ ਜ਼ਿੰਦਗੀ ਨੂੰ ਇੰਜੋਏ ਕਰਨ,
ਅੱਛੇ ਤਰੀਕੇ ਦੇ ਨਾਲ ਆਪਣੇ ਸੈਲਫ ਦੇ ਨਾਲ ਵੀ ਜੁੜਨ, ਵਧੀਆ ਇਨਸਾਨ ਵੀ ਵਿਚਰਨ। ਇਵੇਂ ਹੀ ਰੱਬ ਸਾਨੂੰ ਸਾਰਿਆਂ ਲਈ ਭੇਜਦਾ ਹੈ ਸੰਸਾਰ ਵਿੱਚ, ਔਰ ਸਾਰਿਆਂ ਨੂੰ ਚਾਹੁੰਦਾ ਇੱਥੇ ਆਨੰਦਮਈ ਜੀਵਨ ਜਿਉਣ ਸਾਰੇ। ਲੇਕਿਨ ਫਿਰ ਵੀ ਕਈ ਗਰੀਬ ਪੈਦਾ ਹੁੰਦੇ ਨੇ, ਕਈ ਜੰਮਦੇ ਅਮੀਰ ਪੈਦਾ ਹੋ ਜਾਂਦੇ ਨੇ। ਸੋ ਇੱਥੋਂ ਅਸੀਂ ਦੇਖੀਏ ਵੀ ਕਰਮ ਸਾਡੇ ਕਿੰਨਾ ਪਿੱਛੇ ਨਾਲ ਜਿਹੜੇ ਚੱਲੇ ਆ ਰਹੇ ਨੇ। ਤਾਂ ਜਿਹੜੇ ਦੁੱਖ ਔਰ ਸੁੱਖ, ਇਹਦੇ ਵਿੱਚ ਹੁਣ ਮਹਾਰਾਜ ਨੇ ਬਾਣੀ ਵਿੱਚ ਕਿਹਾ, ਨਾਰਾਇਣ ਪਰਮਾਤਮਾ ਨੂੰ ਤੂੰ ਕਿਉਂ ਨਿੰਦਦੀ ਆ? ਭੁੱਲੀ ਗਵਾਰੀ ਨਾਰਾਇਣ ਨਿੰਦਸ ਕਾਹੇ। ਭੁੱਲੀ ਗਵਾਰੀ ਤੂੰ ਨਾਰਾਇਣ ਨੂੰ ਜੀਵਾਤਮਾ ਕਿਉਂ ਨਿੰਦਦੀ ਫਿਰਦੀ? ਦੁੱਖ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਇਹ ਜਿਹਨੂੰ ਦੁੱਖ ਤੇ ਸੁੱਖ ਤੈਨੂੰ ਜਿਹੜੇ ਆ ਰਹੇ ਨੇ ਨਾ, ਇਹ ਚੰਗੇ ਮੰਦੇ ਤੇਰੇ ਕਰਮ ਨੇ, ਉਹਨਾਂ ਦਾ ਫਲ ਆ ਤੇਰੇ ਕੋਲ। ਤੇ ਅਸੀਂ ਤਾਂ ਬਲੇਮ ਹੀ ਕਰਦੇ ਰਹਿੰਦੇ ਹਾਂ, ਜਾਂ ਉਹਦੇ ਕਾਰਨ ਮੇਰੇ ਜੀਵਨ ਵਿੱਚ ਹੋਇਆ, ਜਾਂ ਰੱਬ ਦੇ ਕਾਰਨ। ਸੋ ਰੱਬ ਨਾਰਾਜ਼ ਨਹੀਂ ਹੁੰਦਾ, ਉਹਦਾ ਇੱਕ ਕਾਨੂੰਨ ਆ ਆਪਣਾ। ਤੁਸੀਂ ਹੁਣ ਇੰਡੀਆ 'ਚ ਬੈਠੇ ਹੋ, ਅਸੀਂ ਕੈਨੇਡਾ 'ਚ ਬੈਠੇ ਹਾਂ। ਇੱਥੇ ਦੇ ਸਾਡੇ ਆਪਣੇ ਕੈਨੇਡਾ ਦੇ ਲਾਜ਼ ਨੇ, ਰੈੱਡ ਲਾਈਟ ਤੇ ਸਟਾਪ ਸਾਈਨ ਤੇ ਅਗਰ ਅਸੀਂ ਗੱਡੀ ਨਹੀਂ ਰੋਕੀ, ਉਹਨੂੰ ਕ੍ਰਾਸ ਕਰ ਗਏ, ਤਾਂ ਗਵਰਨਮੈਂਟ ਨੇ ਸਾਨੂੰ ਉਹਦਾ ਫਾਈਨ ਲਾ ਦੇਣਾ। ਹੁਣ ਅਸੀਂ ਕਵਾਂਗੇ ਵੀ ਮੇਰੇ ਨਾਲ ਗਵਰਨਮੈਂਟ ਨਾਰਾਜ਼ ਹੋ ਗਈ, ਮੈਨੂੰ ਫਾਈਨ ਲਾਤਾ। ਉਹ ਜਿਹੜਾ ਬਿਲਕੁਲ ਠੀਕ ਫੋਲੋ ਕਰਦਾ ਉਹਦੇ ਨਾਲ ਨਹੀਂ ਨਾਰਾਜ਼ ਹੋਈ, ਉਹਨੂੰ ਨਹੀਂ ਫਾਈਨ ਲੱਗਿਆ, ਕਿਉਂਕਿ ਜਿਹਨੇ ਰੂਲ ਤੋੜਿਆ ਉਹਨੂੰ ਫਾਈਨ ਲੱਗਿਆ, ਤਾਂ ਕਿ ਇੱਕ ਸਿਸਟਮ ਵਧੀਆ ਬਣਿਆ ਰਹੇ। ਇਵੇਂ ਹੀ ਪਰਮਾਤਮਾ ਕਿਸੇ ਨਾਲ ਨਾਰਾਜ਼ ਨਹੀਂ ਹੁੰਦਾ, ਉਹਦੇ ਅਟਲ ਕਾਨੂੰਨ ਨੇ, ਜਿਹੜਾ ਉਹਨੂੰ ਫੋਲੋ ਕਰੀ ਜਾਂਦਾ ਆ, ਉਹ ਬੜਾ ਵਧੀਆ ਜੀਵਨ ਜਿਉਂਦਾ। ਜਿਹੜਾ ਗਲਤੀਆਂ ਕਰਦਾ, ਭੁੱਲਾਂ ਕਰਦਾ, ਜੋ ਸਾਨੂੰ ਗੁਰੂ ਜੀ ਸਮਝਾਉਂਦੇ ਨੇ ਉਵੇਂ ਅਸੀਂ ਨਹੀਂ ਚੱਲਦੇ, ਫਿਰ ਸਾਨੂੰ ਉਹ ਜਿਹੜੇ ਦੁੱਖ ਕਸ਼ਟ ਰੋਗ ਘਾਟੇ ਸਾਰਾ ਕੁਝ ਸਾਡੇ ਕਰਮਾਂ ਦਾ ਸਾਨੂੰ ਮਿਲਦਾ। ਬਾਕੀ ਗੱਲ ਕਹੀ ਤੁਸੀਂ ਜਿਹੜੀ ਕਿ ਜਿਹੜੀ ਨਾਸਤਿਕਤਾ ਆ, ਕਿ ਇਹ ਵੀ ਕਰਮਾਂ ਵਿੱਚ ਲਿਖੀ ਹੋਈ ਹੈ। ਨਹੀਂ, ਇਸ ਤਰ੍ਹਾਂ ਨਹੀਂ ਆ। ਸਾਨੂੰ ਭੇਜਿਆ ਹੀ ਇੱਥੇ ਕਿਉਂ ਹੈ? ਭਈ ਪ੍ਰਾਪਤ ਮਾਨੁਖ ਦੇ ਹੋਇਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰਿਆ। ਇਹ ਮਨੁੱਖਾਂ ਦੇ ਹੀ ਇੰਨੇ ਜੁਨਾਂ ਤੋਂ ਬਾਅਦ ਸਾਨੂੰ ਮਿਲੀ ਹੈ, ਗੋਬਿੰਦ ਜੀ ਨੂੰ ਮਿਲਣ ਦੇ ਲਈ ਮਿਲੀ ਹੈ। ਨਾਸਤਿਕਤਾ ਕਰਕੇ ਨਹੀਂ ਭੇਜਿਆ ਗਿਆ। ਹੁਣ ਇੱਥੇ ਚੋਇਸ ਸਿਟੀ ਹੈ, ਫ੍ਰੀ ਵਿਲ ਦੇ ਨਾਲ ਭੇਜਿਆ। ਅਸੀਂ ਇੱਥੋਂ ਕੀ ਚੁਣਨਾ ਇਸ ਸੰਸਾਰ ਵਿੱਚੋਂ? ਇਸੇ ਕਾਰਨ ਸਾਰੇ ਗ੍ਰੰਥ ਕਹਿੰਦੇ ਆ ਕਿ ਗੁਰੂ ਦੀ ਬਹੁਤ ਜ਼ਰੂਰਤ ਆ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵੀ ਕਹਿੰਦੇ ਨੇ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸੋ ਬਾਹਰੋਂ ਨਹੀਂ ਕੁਛ ਵੀ ਪਾਣਾ, ਪਾਣਾ ਜਿਹੜਾ ਅੰਦਰ ਹੀ ਬੈਠਾ, ਜਿਹੜਾ ਪਰਮਾਤਮਾ ਆ ਸਾਡਾ, ਜਾਂ ਸਾਡਾ ਅਸਲਾ ਕਹਿ ਲਓ, ਜਾਂ ਸਾਡੀ ਆਪਣੀ ਪਾਵਰ, ਆਪਣਾ ਹੀ ਰੂਪ, ਸਾਰਾ ਕੁਛ ਆਪਣਾ ਹੀ। ਜੇ ਅਸੀਂ ਦੂਸਰੇ ਨੂੰ ਕਿਸੇ ਨੂੰ ਨਹੀਂ ਮੰਨਦੇ ਨਾ ਵੀ ਮੰਨਿਆ ਜਾਵੇ, ਕੋਈ ਗੱਲ ਨਹੀਂ। ਜੋ ਅਸੀਂ ਆ, ਜਿਵੇਂ ਇੱਕ ਫੁੱਲ ਆ ਤੇ ਉਹ ਇੱਕ ਬੀਜ ਹੁੰਦਾ ਤਾਂ ਉਹ ਕਿਵੇਂ ਖਿਲਦਾ ਹੈ ਨਾ, ਇਵੇਂ ਹੀ ਅਸੀਂ ਸਾਡੇ ਅੰਦਰ ਜਿਹੜਾ ਬੀਜ ਆ ਉਹ ਸਾਡਾ ਆਤਮਾ ਦਾ ਬੀਜ ਆ। ਇਹ ਖਿਲਣ ਲਈ, ਜਿਵੇਂ ਤੁਸੀਂ ਆਪਣੇ ਆਰਗੇਨਾਈਜੇਸ਼ਨ ਦਾ ਨਾਮ ਇਤਨਾ ਪਿਆਰਾ ਰੱਖਿਆ, ਮੌਲਿਓ, ਮੋਲਣ ਲਈ ਅਸੀਂ ਆਏ ਹਾਂ, ਪੂਰਾ ਖਿਲਣ ਲਈ ਅਸੀਂ ਆਏ ਹਾਂ। ਇੱਕ ਜੀਵ ਆਤਮਾ ਤੋਂ ਅਸੀਂ ਪਰਮਾਤਮਾ ਦਾ ਰੂਪ ਹੋਣ ਦੇ ਲਈ ਸਾਰੇ ਜਣੇ ਆਏ ਹਾਂ, ਜਿਹਨੂੰ ਗੋਬਿੰਦ ਨੂੰ ਮਿਲਣ ਦੀ ਜਿਹੜੀ ਵਾਰੀ ਕਹਿੰਦੇ ਆ। ਤਾਂ ਪਰਮਾਤਮਾ ਨੇ ਸਾਨੂੰ ਦਿੱਤਾ ਇੱਕ ਚਾਂਸ ਸਾਰਿਆਂ ਨੂੰ। ਉਹ ਅਲੱਗ ਗੱਲ ਆ ਕਿ ਸਾਡੇ ਹੁਣ ਘਰਾਂ ਦੇ ਸਿਸਟਮ, ਅੱਗੇ ਸਾਰੇ ਅੰਮ੍ਰਿਤ ਵੇਲੇ ਉੱਠਦੇ ਸੀ, ਰੱਬ ਦੇ ਨਾਲ ਪ੍ਰੇਮ ਵੀ ਰੱਖਦੇ ਸੀ, ਉਹਦਾ ਨਿਰਮਲ ਡਰ ਵੀ ਰੱਖਦੇ ਸੀ ਮਨ ਦੇ ਵਿੱਚ। ਸੋ ਇਹ ਚੀਜ਼ਾਂ ਜਿਹੜੀਆਂ ਆ, ਇਹ ਸਾਨੂੰ ਭੈਕੀਆਂ ਦੇ ਸਲਾਣੀਆਂ ਨੈਣੀ ਭਾਵਕਾ ਕਰ ਸਿੰਗਾਰੋ, ਹੈ ਨਾ। ਤਾਂ ਭਾਵਨਾ ਅੰਦਰ ਹੋਣੀ ਚਾਹੀਦੀ ਹੈ, ਇੱਕ ਨਿਰਮਲ ਡਰ ਹੋਣਾ ਚਾਹੀਦਾ ਰੱਬ ਦਾ। ਉਹ ਜਦੋਂ ਸਾਡੇ ਕੋਲ ਖਤਮ ਹੋਈ ਜਾਂਦਾ ਆ, ਤਾਂ ਅਸੀਂ ਦੁੱਖ ਚਾਹੇ ਭੋਗੀ ਜਾਂਦੇ ਹਾਂ, ਤਾਂ ਸਾਨੂੰ ਸਮਝ ਨਹੀਂ ਲੱਗਦੀ ਵੀ ਉਹ ਮੇਰੇ ਹੀ ਕੀਤੇ ਕਰਮਾਂ ਦੀ ਜਿਹੜਾ ਆ ਉਹ ਮੈਂ ਭੋਗ ਰਿਹਾ ਜੀਵਨ। ਸੋ ਰੱਬ ਹੈ, ਇਸ 'ਚ ਕੋਈ ਸ਼ੱਕ ਨਹੀਂ। ਆਪਣੇ ਹੀ ਅੰਦਰ ਆ, ਆਪਣੇ ਹੀ ਅੰਦਰ ਉਹ ਸ਼ਕਤੀਆਂ ਜਾਗਣੀਆਂ, ਉਹ ਪਾਵਰ ਜਾਗਣੀ। ਸ਼ਕਤੀਆਂ ਮਤਲਬ ਕੋਈ ਇੱਦਾਂ ਦੀਆਂ ਨਹੀਂ ਕਿਸੇ ਨੂੰ ਉਡਾ ਕੇ ਲੈ ਜਾਣਾ। ਸ਼ਕਤੀਆਂ ਮਤਲਬ ਜਿਹੜੀਆਂ ਸੱਚ ਦੀਆਂ, ਜਿਹੜੇ ਰੱਬੀ ਗੁਣ ਦੀਆਂ ਆ, ਹੈ ਨਾ। ਜਿਹੜੀ ਨਿਰਭਉ ਦੀ ਸ਼ਕਤੀ ਆ, ਨਿਰਵੈਰ ਦੀ ਸ਼ਕਤੀ ਆ, ਸੱਚ ਦੀ ਸ਼ਕਤੀ ਆ, ਸਬਰ ਸੰਤੋਖ ਦੀ ਸ਼ਕਤੀ ਆ, ਇੱਕ ਪਰਉਪਕਾਰ ਦੀ ਸ਼ਕਤੀ ਆ। ਇਹ ਸਾਰੀਆਂ ਸ਼ਕਤੀਆਂ ਸਾਡੇ ਅੰਦਰੋਂ ਹੀ ਜਾਗਣੀਆਂ। ਇਹਦੇ ਲਈ ਜ਼ਰੂਰੀ ਹੈ ਅਸੀਂ ਖੁਦ, ਜਿਹੜੇ ਵੀ ਕੋਈ ਕਿਸੇ ਧਰਮ ਨੂੰ ਬਿਲੋਂਗ ਕਰਦਾ, ਆਪਾਂ ਗੁਰਬਾਣੀ ਨੂੰ ਵੀ ਮੰਨਦੇ ਹਾਂ, ਤਾਂ ਗੁਰਬਾਣੀ ਨੂੰ ਅਸੀਂ ਪੜ੍ਹੀਏ, ਇਹਨੂੰ ਖੋਜੀਏ, ਤਾਂ ਕਿ ਸਾਨੂੰ ਸਮਝ ਲੱਗੇ ਵੀ ਗੁਰੂ ਮਹਾਰਾਜ ਦੇ ਜਿਹੜੇ ਰੱਬ ਦੇ ਜਿਹੜੇ ਕਾਨੂੰਨ ਨੇ, ਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਨੇ ਵੀ ਅਸੀਂ ਆਪਣਾ ਜੀਵਨ ਨੂੰ ਕਿਵੇਂ ਵਧੀਆ ਜੀਏ, ਆਨੰਦਮਈ ਜੀਏ। ਸੋ ਫਿਰ ਆਪਣੇ ਆਪ ਹੀ ਅਸੀਂ ਆਸਤਕ ਹੋ ਜਾਵਾਂਗੇ ਜਦੋਂ ਸਮਝਾਂਗੇ ਇਸ ਚੀਜ਼ ਨੂੰ। ਜੀ, ਤੇ ਜਿਹੜੇ ਬਹੁਤ ਸੰਗਤ ਵਿੱਚ ਇਹ ਵੀ ਸਵਾਲ ਆਉਂਦਾ ਕਿ ਕਿਤੇ ਪੂਰਬਲੇ ਜਨਮ 'ਚ ਜਾਂ ਕਿਤੇ ਪਿਛਲੇ ਜੂਨੀ 'ਚ ਕਿਤੇ ਕਰਮਾਂ ਦਾ ਅਸੀਂ ਕਿਉਂ ਹੁਣ ਭੋਗ ਰਹੇ ਹਾਂ? ਬੇਸ਼ੱਕ ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਸਹੀ ਕਰੀਏ, ਜਾਂ ਇੱਕ ਸਚਿਆਰ ਵਾਲਾ ਜੀਵਨ ਕੋਸ਼ਿਸ਼ ਕਰਦੇ ਨੇ। ਹਾਂਜੀ, ਤਾਂ ਵੀ ਸਾਨੂੰ ਕਿਉਂ ਪਿਛਲੇ ਜਨਮਾਂ ਦਾ ਜਾਂ ਪੂਰਬਲੇ ਕੀਤੇ ਹੋਏ ਕਰਮਾਂ ਦਾ ਹੁਣ ਭੋਗਣਾ ਪੈ ਰਿਹਾ?
ਦੇਖੋ ਇਹ ਤਾਂ ਪਰਮਾਤਮਾ ਦੀ ਖੇਡ ਆ, ਉਹਦਾ ਕਾਨੂੰਨ ਆ, ਉਹਦਾ ਸਿਸਟਮ ਆ, ਉਹਦਾ ਕਾਸਮਿਕ ਲਾਅ ਕਹਿ ਲਓ, ਤੇ ਇਹ ਹੂੰ, ਪਰਮਾਤਮਾ ਨੇ ਵਿਧੀ ਦਾ ਵਿਧਾਨ ਬਣਾਇਆ ਹੀ ਹੋਇਆ, ਹਨਾ? ਤੇ ਪੂਰਬਲੇ ਕਰਮ ਜਿਹੜੇ ਨੇ ਉਹ ਸਾਡੇ ਨਾਲ ਆਣੇ ਹੀ ਆਣੇ ਆ। ਹਾਂ, ਹੂੰ, ਇਹ ਹੈ ਕਿ ਜਿਹੜੇ ਪ੍ਰਾਰਬਧ ਲਿਖੇ ਗਏ ਨੇ ਉਹ ਸਾਨੂੰ ਭੋਗਣੇ ਪੈਣੇ, ਪਰ ਇਹਨਾਂ ਦਾ ਅਸਰ ਘਟਾਇਆ ਜਾ ਸਕਦਾ ਹੈ। ਘਟਾਇਆ ਜਾ ਹਾਂ, ਸਕਦਾ। ਜਿਹੜੀ ਸੂਲੀ ਆ ਨਾ, ਸੂਲੀ ਤੇ ਵੀ ਟੰਗਿਆ ਜਾਵੇ, ਉਹਦੀ ਸੂਲੀ ਨਿੱਕੀ ਜਿਹੀ ਸੂਈ ਬਣ ਸਕਦੀ ਆ। ਵੱਡੇ ਤੋਂ ਵੱਡਾ ਕਸ਼ਟ ਬਹੁਤ ਛੋਟਾ ਕੀਤਾ ਜਾ ਸਕਦਾ, ਔਰ ਜਿੰਨੇ ਬਾਕੀ ਸਾਡੇ ਸਟੋਰ ਪਏ ਨੇ ਹਾਲੇ ਪਤਾ ਨਹੀਂ ਕਿੰਨੇ ਜਨਮਾਂ ਵਿੱਚ ਮਿਲਣੇ ਨੇ, ਉਹ ਗੁਰੂ ਦੀ ਜੀ, ਕਿਰਪਾ ਦੇ ਨਾਲ ਸਾਰੇ ਹੀ ਖਤਮ ਕੀਤੇ ਜਾ ਸਕਦੇ ਨੇ। ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਕਿ ਸਾਰੇ ਸਾਨੂੰ ਭੋਗਣੇ ਹੀ ਪੈਣੇ ਨੇ। ਜਿਹੜੇ ਲਿਖੇ ਗਏ ਨੇ ਉਹ ਸਾਨੂੰ ਭੋਗਣੇ ਪੈਣੇ ਨੇ, ਉਹਨਾਂ ਦਾ ਅਸਰ ਬਹੁਤ ਘਟਾਇਆ ਜਾ ਸਕਦਾ, ਔਰ ਜਿਨ੍ਹਾਂ ਜੀ, ਦਾ ਹਾਲੇ ਲੇਖ ਲਿਖਿਆ ਹੀ ਨਹੀਂ ਵੀ ਇਹ ਤੁਹਾਨੂੰ ਭੋਗਣੇ ਪੈਣੇ ਨੇ, ਉਹ ਸਾਰੇ ਖਤਮ ਕੀਤੇ ਜਾ ਸਕਦੇ ਨੇ। ਸੋ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸਾਨੂੰ ਕਹਿੰਦੇ ਨੇ, ਘੋਰ ਦੁਖੰ ਅਨਿਕ ਹਤਿਅੰ ਜਨਮ ਦਰਿਦਰਨ ਮਹਾ ਵਿਖਿਆਦਮ। ਹੁਣ ਦੇਖੋ ਕਿੰਨੇ ਕਸ਼ਟਾਂ ਵਾਲਾ ਜੀਵਨ ਆ, ਕਨੇਰੇ ਦੁੱਖ ਹੋਣ ਕਿਸੇ ਦੇ ਜੀਵਨ ਵਿੱਚ, ਘੋਰ ਦੁਖੰ ਅਨਿਕ ਹਤਿਅੰ, ਕਿਸੇ ਨੇ ਕਿੰਨੇ ਮਰਡਰ ਕਰ ਲਏ ਹੋਣ, ਇੰਨਾ ਵੀ ਕਿਸੇ ਉੱਤੇ ਦੋਸ਼ ਲੱਗਿਆ ਹੋਵੇ, ਹੈ ਤਾਂ ਪਾਪ ਆ ਨਾ, ਉਹਨੂੰ ਸਜ਼ਾ ਉਹਦੀ ਮਿਲਣੀ ਆ। ਘੋਰ ਦੁਖੰ ਅਨਿਕ ਹਤਿਅੰ ਜਨਮ ਦਰਿਦਰਨ, ਜਨਮਾਂ ਜਨਮਾਂ ਦੀ ਗਰੀਬੀ ਕੰਗਾਲਤਾ ਉਹਦਾ ਪਿੱਛਾ ਹੀ ਨਾ ਛੱਡੇ, ਜਿਹੜਾ ਜਨਮ ਲਵੇ ਗਰੀਬ ਕੰਗਾਲ। ਹੋਰ ਮਾਰੇ ਕਹਿੰਦੇ ਮਹਾ ਵਿਖਿਆਦਮ, ਬਖੇੜੇ ਖੜੇ ਹੀ ਰਹਿਣ ਉਹਦੇ ਜੀਵਨ ਦੇ ਵਿੱਚ। ਏਦਾਂ ਦਾ ਵੀ ਕਿਸੇ ਦਾ ਦੁੱਖਮਈ ਜੀਵਨ ਹੋਵੇ, ਪਾਪਾਂ ਭਰਿਆ ਜੀਵਨ ਹੋਵੇ, ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ ਕਾਸਟ ਭਸਮੰ ਕਰੋਤ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਜਿਵੇਂ ਲੱਕੜਾਂ ਦੇ ਢੇਰ ਨੂੰ ਅੱਗ ਲਗਾ ਦੋ, ਉਹ ਢੇਰ ਸੜ ਕੇ ਸੁਆਹ ਹੋ ਜਾਂਦਾ, ਇਵੇਂ ਹੀ ਇਹ ਜਿੰਨੀਆਂ ਸਾਡੀਆਂ ਮੈਲਾਂ, ਸਾਡੇ ਕਿਲਵਿਕ, ਸਾਡੇ ਪਾਪ, ਨਾਮ ਦੀ ਬ੍ਰਹਮ ਅਗਨੀ ਦੇ ਵਿੱਚ ਸਾਰੇ ਸੜ ਕੇ ਸੁਆਹ ਹੋ ਸਕਦੇ ਨੇ। ਹੁਣ ਅਸੀਂ ਜ਼ਬਾਨ ਤੋਂ ਤਾਂ ਜਪੀ ਜਾਂਦੇ ਆ, ਅੰਦਰ ਅਸੀਂ ਬਦਲਦੇ ਹੀ ਨਹੀਂ ਆਪਣਾ ਆਪ, ਫਿਰ ਨਹੀਂ ਗੱਲ ਬਣੇਗੀ। ਸੋ ਆਪਣੇ ਮਾੜੇ ਕਰਮਾਂ ਨੂੰ ਛੱਡਣਾ, ਗੁਰੂ ਮਹਾਰਾਜ ਕੋਲੋਂ ਤਾਕਤ ਲੈ ਲੈ ਕੇ, ਸੰਗਤ ਵਿੱਚ ਜਾ ਜਾ ਕੇ, ਸ਼ਬਦੀ ਵਿਚਾਰ ਕਰ ਕਰਕੇ ਮਾੜੇ ਕਰਮਾਂ ਦਾ ਤਿਆਗ ਕਰਨਾ, ਔਰ ਨਾਲ ਗੁਰੂ ਆਸ਼ੇ ਅਨੁਸਾਰ ਜੀਵਨ ਜੀਣਾ, ਰੱਜ ਕੇ ਨਾਮ ਦਾ ਪਹਿਰਾ ਦੇਣਾ। ਪਾਪੜਿਆਂ ਪਾਸ਼ਾੜ ਬਾਣਸ ਚਾਵਾ ਸੰਨ ਕੇ, ਮਾਰੇ ਕਹਿੰਦੇ ਪਾਪਾਂ ਨੂੰ ਦੂਰ ਕਰ, ਤੀਰ ਮਤਲਬ ਜਿਹਦੇ ਤੀਰ ਮਾਰੀ ਨਾ, ਨਿਸ਼ਾਨਾ ਬੰਨ ਕੇ, ਜਿਵੇਂ ਨਿਸ਼ਾਨਾ ਬੰਨ, ਇਕਾਗਰ ਚਿੱਤ ਹੋ ਕੇ ਪਰਮਾਤਮਾ 'ਚ ਆਪਣਾ ਧਿਆਨ ਲਾ, ਤੇਰੇ ਸਾਰੇ ਕਿਲਬਿਖ ਦੋਖ ਪਾਪ ਜਿਹੜੇ ਜਿਵੇਂ ਤੀਰ ਮਾਰੀ ਦਾ ਖਤਮ ਹੋਏ, ਇਵੇਂ ਸਾਰੇ ਖਤਮ ਹੋ ਜਾਣਗੇ। ਹੋਰ ਗੁਰੂ ਸਾਹਿਬ ਜੀ ਕੀ ਕਹਿੰਦੇ ਨੇ, ਹਰਮਨ ਸਿੰਘ ਜੀ ਸਾਨੂੰ ਤਾਂ ਇੰਨਾ ਚੜ੍ਹਦੀਆਂ ਕਲਾ ਦੇ ਮਹਾਰਾਜ ਨੇ ਸਾਨੂੰ ਦੱਸਿਆ, ਭਾਈ ਤੁਸੀਂ ਕਿਵੇਂ ਰਹਿਣਾ, ਜੋ ਮਰਜ਼ੀ ਹੋਵੇ ਤੁਹਾਡੇ ਜੀਵਨ ਵਿੱਚ, ਪਰ ਅਗਲਾ ਆ ਕੁਛ ਹੋ ਸਕਦਾ। ਮਹਾਰਾਜ ਜੀ ਕਹਿੰਦੇ ਨੇ, ਪੁੰਨ ਪ੍ਰਤਾਪਨ ਬਾੜ ਜੈਤ ਧੁਨ ਪਾਪਨ ਕੇ ਬਹੁ ਪੁੰਜ ਖਪੇ। ਤੇਰੇ ਪੁੰਨਾਂ ਦਾ ਪ੍ਰਤਾਪ ਜਦੋਂ ਵੱਧ ਗਿਆ ਨਾ, ਨੇਕ ਕਰਮ ਕਰ, ਸੇਵਾ ਕਰ, ਸਿਮਰਨ ਕਰ, ਭਲਾ ਕਰ, ਵੰਡ ਕੇ ਛਕ, ਤੇਰੇ ਪੁੰਨ ਵਧੀ ਜਾਓਗੇ। ਨਾਮ ਜਪ ਰਜ ਰਜ ਕੇ, ਕਿਉਂਕਿ ਸਭ ਤੋਂ ਵੱਡੇ ਪੁੰਨ ਤਾਂ ਬਣਦੇ ਕਲ ਮੈਂ ਉਹ ਪੁੰਨ ਗੁਣ ਗੋਬਿੰਦ ਗਾਏ। ਹਾਂਜੀ, ਕਹਿੰਦੇ ਜਦੋਂ ਤੇਰੇ ਪੁੰਨ ਵਧੀ ਗਏ ਨਾ, ਉਹਦੇ ਨਾਲ ਪ੍ਰਤਾਪ ਕੀ ਹੋਏਗਾ, ਅਸਰ ਕੀ ਹੋਵੇਗਾ ਨਾ, ਪੁੰਨ ਪ੍ਰਤਾਪਨ ਬਾੜ ਜੈਤ ਧੁਨ ਪਾਪਨ ਕੇ ਉਹ ਪੁੰਜ ਖਪੇਗੇ। ਭੱਜ ਜਾਣਗੀਆਂ ਢੇਰੀਆਂ ਦੀਆਂ ਢੇਰੀਆਂ ਵੀ ਪਾਪਾਂ ਦੀਆਂ, ਖਤਮ ਹੋ ਜਾਣਗੀਆਂ। ਸੋ ਜਿਹੜਾ ਕੰਮ ਸਾਨੂੰ ਕਰਨ ਵਾਲਾ, ਅਸੀਂ ਉੱਠੀਏ ਅੰਮ੍ਰਿਤ ਵੇਲੇ ਵਿੱਚ, ਭਜਨ ਸਿਮਰਨ ਬੰਦਗੀ ਕਰੀਏ, ਆਪਣਾ ਜੀਵਨ ਦਾ ਬੇਸ਼ੱਕ ਬਿਜ਼ੀ ਲਾਈਫ ਆ, ਲੇਕਿਨ ਆਪਣਾ ਇੱਕ ਟਾਈਮ ਟੇਬਲ ਸੈੱਟ ਕਰੀਏ। ਸੋ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ 3 ਸਿਧਾਂਤ ਦਿੱਤੇ ਨੇ, ਬਸ ਅਗਰ ਤਿੰਨਾਂ ਵਿੱਚ ਸਾਡਾ ਜੀਵਨ ਚੱਲ ਰਿਹਾ ਨਾ, ਫਿਕਰ ਕਰਨ ਦੀ ਜ਼ਰੂਰਤ ਨਹੀਂ। ਇੱਕ ਆਪਣੀ ਕਿਰਤ ਕਮਾਈਆਂ ਦੇਖਣੀਆਂ ਸੁੱਚੀਆਂ ਨੇ, ਜੀ, ਕਿਉਂਕਿ ਇੱਥੋਂ ਹੀ ਕਰਮ ਬਣੀ ਜਾਂਦੇ ਆ। ਅਗਰ ਗਲਤ ਲੈ ਕੇ ਆਨੇ ਆ ਤਾਂ ਗੁਰੂ ਨੇ ਬਾਂਹ ਫੜਨੀ ਨਹੀਂ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਮਾਂ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸੋ ਇੱਥੋਂ ਬੜੀ ਗੜਬੜ ਹੁੰਦੀ ਕਰਮਾਂ ਦੀ, ਆਪ ਵੀ ਖਾਂਦੇ ਆ, ਗਲਤ ਲਿਆ ਕੇ ਪਰਿਵਾਰ ਨੂੰ ਵੀ ਖਿਲਾਉਂਦੇ, ਸਾਰੇ ਭੋਗੀਦਾਰ ਬਣ ਜਾਂਦੇ ਆ। ਸੋ ਦੂਸਰਾ ਹੋ ਗਿਆ, ਮਹਾਰਾਜ ਨੇ ਕਿਹਾ ਨਾਮ ਜਪੋ। ਇਹ ਕਿੰਨਾ ਵੱਡਾ ਸਿਧਾਂਤ ਹੈ। 3 ਸਿਧਾਂਤਾਂ 'ਚ ਜੀਵਨ ਆ ਹਰ ਇੱਕ ਬੰਦੇ ਦਾ, ਇਕੱਲਾ ਨਹੀਂ ਸਿੱਖ ਦਾ, ਪੂਰੇ ਵਰਲਡ 'ਚ ਜਿੰਨੇ ਮਨੁੱਖ ਆ, ਸਤਿਗੁਰ ਦਾ ਉਪਦੇਸ਼ ਸਾਰਿਆਂ ਲਈ ਆ। ਉਪਦੇਸ਼ 4 ਵਰਨਾ ਕੋ ਸਾਂਝਾ। ਤੇ ਤੀਸਰਾ ਹੈਗਾ ਵੰਡ ਕੇ ਛਕਣਾ। ਸੋ ਦਸਵੰਧ ਤਾਂ ਇੱਕ ਫਿਕਸ ਕੀਤਾ ਸੀ ਵੀ ਇੰਨਾ ਕੁ ਤਾਂ ਸਿੱਖ ਕਰੇ। ਕਰਦਿਆਂ ਜੀਵ ਦਾ ਜੀਵਨ ਕਿੱਥੇ ਤੱਕ ਆ ਜਾਵੇ ਆ, ਬ੍ਰਹਮ ਗਿਆਨੀ ਪਰਉਪਕਾਰੁ ਮਹਾ, ਭਲਾ ਕਰਨ ਅੰਦਰ ਚਾਉ ਚੜਿਆ ਰਵੇ, ਕੋਈ ਲਿਮਟ ਨਹੀਂ ਰਹਿ ਜਾਂਦੀ। ਫਿਰ ਤਾਂ ਉਹ ਕਹਿੰਦਾ ਵੰਡੀਏ, ਸਾਰੇ ਹੀ ਮੇਰੇ ਆਪਣੇ ਨੇ, ਇੱਥੋਂ ਤੱਕ ਸੋਚ ਹੋ ਜਾਂਦੀ ਆ। ਫਿਰ ਫਿਕਰ ਕਰਨ ਦੀ ਜ਼ਰੂਰਤ ਨਹੀਂ। ਅਗਰ ਇਹੋ ਜਿਹਾ ਭਾਵ ਦੂਸਰੇ ਲਈ ਮਨ ਵਿੱਚ ਆਉਣ ਲੱਗ ਗਿਆ ਵੀ ਉਹਦਾ ਵੀ ਭਲਾ ਹੋ ਜਾਵੇ, ਉਹਦਾ ਵੀ ਭਲਾ ਹੋ ਜਾਵੇ, ਨਾਮ ਜਪ ਰਹੇ ਹਾਂ,
ਪਰਮਾਤਮਾ ਦੀ ਯਾਦ ਵਿੱਚ ਬਾਰ-ਬਾਰ ਕੋਸ਼ਿਸ਼ ਕਰ ਰਹੇ ਹਾਂ, ਮਨ ਭੱਜਦਾ ਹੈ, ਫਿਰ ਇਹਨੂੰ ਲੈ ਕੇ ਆ ਰਹੇ ਹਾਂ, ਕਿਰਤ ਕਮਾਈਆਂ ਨੇਕ ਨੇ, ਫਿਰ ਨਿਸ਼ਚਿੰਤ ਰਹੋ। ਪੁਰਾਣਾ ਵੀ ਉਹਦਾ ਹੁਕਮ ਸਮਝ ਕੇ ਭੋਗ ਲਵਾਂਗੇ ਔਰ ਨਵੀਂ ਫਿਰ ਤਿਆਰੀ ਵਧੀਆ ਹੀ ਹੋ ਰਹੀ ਹੈ। ਜੀ ਹਾਂਜੀ। ਮਾਤਾ ਜੀ, ਕੀ ਜੀਵ ਜੰਤੂਆਂ ਤੇ ਪਸ਼ੂਆਂ ਤੇ ਵੀ ਜਿਹੜੇ ਕਰਮ ਲਾਗੂ ਹੁੰਦੇ ਨੇ, ਕਿਉਂਕਿ ਉਹ ਵੀ ਆਪਣੀ ਜੂਨੀ ਭੋਗ ਹੀ ਰਹੇ ਨੇ? ਹਾਂ, ਉਹ ਹੈਗੀਆਂ ਨੇ ਭੋਗ ਜੁਨੀਆਂ, ਉਹ ਸਿਰਫ ਭੋਗ ਰਹੇ ਨੇ। ਮਨੁੱਖ ਜਿਹੜਾ ਭੋਗ ਜੁਨੀ ਵੀ ਆ, ਕਰਮ ਜੁਨੀ ਵੀ ਆ। ਪੁਰਾਣੇ ਕਰਮਾਂ ਦੇ ਭੋਗ ਵੀ ਅਸੀਂ ਭੋਗ ਰਹੇ ਹਾਂ ਔਰ ਨਵੇਂ ਕਰਮ ਅਸੀਂ ਬੀਜ ਰਹੇ ਹਾਂ ਜਿਹੜੇ, ਇਹਦੇ ਵਿੱਚ ਅਸੀਂ ਚੰਗੇ ਵੀ ਬੀਜ ਸਕਦੇ ਹਾਂ, ਮਾੜੇ ਵੀ ਬੀਜ ਸਕਦੇ ਹਾਂ। ਔਰ ਇਸ ਤੋਂ ਉੱਤੇ ਦੀ ਵੀ ਖੇਡ ਆ ਹਰਮਨ ਸਿੰਘ ਜੀ, ਜਿਹੜੇ ਕਰਮ ਕਰਦਿਆਂ ਜਿੱਥੇ ਨਿਹਕਰਮ ਨਿਸ਼ਕਾਮ ਹੋ ਜਾਣਾ, ਉਹ ਵੀ ਖੇਡ ਆ। ਗੁਰੂ ਮਹਾਰਾਜ ਸਾਨੂੰ ਬਾਣੀ ਵਿੱਚ ਸਾਰੀ ਸਮਝਾਉਂਦੇ ਨੇ। ਸੋ ਉਹਨਾਂ ਤੇ ਨਹੀਂ ਕਰਮ ਲਾਗੂ ਹੁੰਦੇ, ਕਰਮ ਸਿਰਫ ਮਨੁੱਖ ਤੇ ਹੀ ਲਾਗੂ ਹੁੰਦੇ ਨੇ। ਜੀ। ਤੇ ਜੇ ਸਭ ਕੁਝ ਪਰਮਾਤਮਾ ਹੀ ਕਰ ਰਿਹਾ ਹੈ ਹਾਂਜੀ। ਤੇ ਬੁਰੇ ਕਰਮਾਂ ਦਾ ਫਲ ਕਿਉਂ ਮਿਲਦਾ? ਇੱਕ ਤਾਂ ਇਹ ਪਾਰਟ ਹੈ, ਤੇ ਹਾਂਜੀ। ਕਹਿੰਦੇ ਚੰਗੇ ਕਰਮ ਕਰਨ ਦਾ ਉਦਮ ਗੁਰੂ ਮਹਾਰਾਜ ਦੇ ਕਿਰਪਾ ਵਿੱਚ ਹੀ ਹੈ, ਤੇ ਸਾਨੂੰ ਕੀ ਕੁਝ ਕਰਨ ਦੀ ਲੋੜ ਹੀ ਕਿਉਂ ਹੈ? ਇਹ ਤਾਂ ਉਹ ਹਿਸਾਬ ਹੋ ਗਿਆ, ਜਿਵੇਂ ਨਾ ਦੋ ਬੱਚੇ ਸਕੂਲ 'ਚ ਪੜ੍ਹਦੇ ਆ ਤੇ ਇੱਕ ਬੱਚਾ ਬੜੀ ਮਿਹਨਤ ਕਰਦਾ ਸਾਰਾ ਸਾਲ, ਤੇ ਉਹ ਜਦੋਂ ਰਿਜ਼ਲਟ ਆਉਂਦਾ ਤੇ ਉਹ ਅੱਛੇ ਮਾਰਕਸ ਲੈ ਕੇ ਪਾਸ ਹੋ ਜਾਂਦਾ। ਇੱਕ ਬੱਚਾ ਬਿਲਕੁਲ ਨਹੀਂ ਪੜ੍ਹਦਾ, ਉਹ ਵੀ ਟੈਸਟ ਦਿੰਦਾ, ਆਪਣਾ ਐਗਜ਼ਾਮ ਦਿੰਦਾ, ਤੇ ਉਹ ਫੇਲ ਹੋ ਜਾਂਦਾ। ਤੇ ਹੁਣ ਕਿਹਾ ਜਾਂਦਾ ਵੀ ਫੇਲ ਕਰ ਦਿੱਤਾ ਸਕੂਲ ਵਾਲਿਆਂ ਨੇ, ਟੀਚਰ ਨੇ। ਸੋ ਕਿਹਨੇ ਫੇਲ ਕੀਤਾ? ਉਹਦੇ ਕਰਮਾਂ ਨੇ, ਕਿਉਂਕਿ ਉਹ ਪੜ੍ਹਿਆ ਨਹੀਂ। ਪਾਸ ਜਿਹਨੇ ਅੱਛੇ ਮਾਰਕਸ ਲਏ, ਪਾਸ ਉਹਨੂੰ ਕਿਹਨੇ ਕੀਤਾ? ਬੇਸ਼ੱਕ ਸਕੂਲ ਵੱਲੋਂ ਰਿਜ਼ਲਟ ਦਿੱਤਾ ਗਿਆ, ਲੇਕਿਨ ਉਹਨੇ ਬੱਚੇ ਨੇ ਮਿਹਨਤ ਕੀਤੀ ਸੀ। ਸੋ ਇਸ ਕਰਕੇ ਅਸੀਂ ਨਾ ਸਾਰਾ ਕੁਝ ਰੱਬ ਤੇ ਛੱਡ ਕੇ ਲੇਜ਼ੀ ਹੋਣਾ ਚਾਹੁੰਦੇ, ਸਾਨੂੰ ਮੌਜਾਂ ਲੱਗੀਆਂ। ਇਸ ਤਰ੍ਹਾਂ ਨਹੀਂ। ਮਹਾਰਾਜ ਨੇ ਕਿਹਾ, ਗੁਰ ਸਤਿਗੁਰ ਕਾਜੋ ਸਿੱਖ ਖਾਏ, ਸੋ ਭਲ ਕੇ ਉੱਠ ਹਰ ਨਾਮ ਤੇ ਆਵੇ। ਉਦਮ ਸਿੱਖ ਨੇ ਕਰਨਾ, ਉੱਪਰੋਂ ਕਿਰਪਾ ਗੁਰੂ ਨੇ ਬਰਸਾਣੀ। ਸੋ ਕਰਮ ਕਰਨ ਦਾ ਸਾਨੂੰ ਮਹਾਰਾਜ ਨੇ ਫ੍ਰੀ ਵਿਲ ਦਿੱਤੀ ਹੈ, ਫਲ ਸਾਡੇ ਹੱਥ 'ਚ ਨਹੀਂ। ਫਲ ਜਿਹੜਾ ਆ ਉਹ ਪਰਮਾਤਮਾ ਦੇ ਆਪਣੇ ਹੱਥ ਵਿੱਚ ਆ। ਇਹ ਨਹੀਂ ਕਿ ਪਰਮਾਤਮਾ ਦੀ ਕੋਈ ਬੇਇਨਸਾਫੀ ਵਾਲਾ ਫਲ ਆ, ਕਿਉਂਕਿ ਕਈ ਵਾਰ ਅਸੀਂ ਕਿਸੇ ਦਾ ਭਲਾ ਕਰ ਰਹੇ ਹੁੰਦੇ ਹਾਂ, ਸਾਨੂੰ ਕਹਿੰਦੇ ਇਹਦਾ ਫਲ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਹੋ ਸਕਦਾ ਸਾਡੇ ਉੱਤੇ ਕਿਸੇ ਜਨਮ ਦਾ ਉਹਦਾ ਲੋਨ ਨਹੀਂ ਹੋਵੇ, ਅਸੀਂ ਉਹੀ ਉਤਾਰਿਆ ਹੋਵੇ। ਇਸ ਕਰਕੇ ਅਸੀਂ ਫਲ ਨੂੰ ਨਹੀਂ ਸਮਝ ਨਹੀਂ ਪਾਵਾਂਗੇ ਕਿ ਇਹ ਸਾਨੂੰ ਫਲ ਕਿਉਂ ਮਿਲਿਆ। ਤੇ ਉਹ ਅਗਰ ਸਾਡਾ ਪਲੱਸ ਆ, ਤੁਹਾਡੇ ਕੋਲ ਉਹ ਆ ਕੇ ਹੀ ਰਹੇਗਾ। ਤੇ ਹੋ ਸਕਦਾ ਅਸੀਂ ਪਤਾ ਨਹੀਂ ਕਿੰਨਿਆਂ ਦੇ ਕਰਜ਼ੇ ਲਾਣੇ ਨੇ, ਤੇ ਬੜੀ ਇਹ ਹੋਰ ਇੱਕ ਅਲੱਗ ਚੈਪਟਰ ਹੈ। ਇਹਦੀ ਬਰੀਕੀ ਵਿੱਚ ਜਾਈਏ ਨਾ, ਫਿਰ ਤਾਂ ਰੋਮ ਸਮਝਣ ਲੱਗ ਜਾਏਗਾ ਵੀ ਅਸੀਂ ਕਿੰਨੇ ਕਰਜ਼ਾਈ ਆ। ਅੱਜ ਇੱਥੇ ਧਰਤੀ ਤੇ ਬੈਠੇ ਹਾਂ, ਹਵਾ ਲੈ ਰਹੇ, ਸਾਰੀ ਪ੍ਰਕਿਰਤੀ ਸਾਨੂੰ ਪਰਮਾਤਮਾ ਦਾ ਸਿਸਟਮ ਸਾਨੂੰ ਦੇ ਹੀ ਜਾ ਰਿਹਾ ਆ। ਅਸੀਂ ਪੈਦਾ ਹੋਏ, ਅਸੀਂ ਕੀ ਕੀਤਾ? ਸਾਡੇ ਮਾਂ-ਬਾਪ ਨੇ ਸਾਰਾ ਕੁਝ ਸਾਡੇ ਲਈ ਕੀਤਾ, ਇੰਨਾ ਕੁਛ, ਕਿੰਨਾ ਕੁ ਕਰਜ਼ਾ ਆ। ਇੱਥੇ ਤੱਕ ਅਸੀਂ ਜਿੱਥੇ ਪਹੁੰਚੇ ਹਾਂ, ਕਿੰਨਿਆਂ ਦਾ ਸਹਿਯੋਗ ਆ ਸਾਡੇ ਵਿੱਚ। ਜਦੋਂ ਇਸ ਦ੍ਰਿਸ਼ਟੀ ਨਾਲ ਦੇਖਣ ਲੱਗ ਜਾਵਾਂਗੇ ਤਾਂ ਬੜਾ ਇੱਕ ਅੰਦਰ ਇੱਕ ਸ਼ੁਕਰਾਨੇ ਵਾਲਾ ਭਾਵ ਪਰਮਾਤਮਾ ਲਈ, ਸਾਰੇ ਸੰਸਾਰ ਦੇ ਲਈ ਅੰਦਰ ਇੱਕ ਆਉਣ ਲੱਗ ਜਾਏਗਾ। ਫਿਰ ਬਲੇਮ ਗੇਮ ਖਤਮ ਹੋ ਕੇ, ਸ਼ੁਕਰ ਵਿੱਚ ਹੋ ਕੇ, ਤਾਂ ਅਸੀਂ ਕਹਾਂਗੇ ਇੰਨਾ ਕੁਝ ਸਾਨੂੰ ਮਿਲ ਗਿਆ, ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਕੋਈ ਸੰਸਾਰ ਲਈ ਜਿਹੜਾ ਵੰਡ ਕੇ ਛਕਣ ਦਾ ਸਿਧਾਂਤ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦਿੱਤਾ। ਤੋ ਇਹ ਤਾਂ ਬੜਾ ਪਿਆਰਾ ਜੀਵਨ ਮਹਾਰਾਜ ਦੀ ਬਾਣੀ ਵਿੱਚੋਂ ਸਮਝਿਆ, ਤਾਂ ਇੱਕ ਖਿਲਿਆ ਜੀਵਨ ਹਰ ਵਿਅਕਤੀ ਜਿਹੜਾ ਉਹ ਜੀ ਸਕਦਾ ਹੈ। ਹਾਂਜੀ। ਕਿ ਕੋਈ ਪਾਪੀ ਵੀ ਤਰ ਸਕਦਾ ਹੈ ਜਿਸਨੇ ਅੱਜ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ? ਕਿਉਂਕਿ ਅਵੇਅਰਨੈਸ ਹਿਊਮਨ ਲਾਈਫ ਦੇ ਵਿੱਚ ਕਦੀ ਇਹ ਹੋ ਸਕਦਾ, ਜਿਵੇਂ ਆਪਾਂ ਵੇਖੀਏ ਕਿ 8ਵੇਂ ਪਾਤਸ਼ਾਹ ਤਾਂ 5 ਸਾਲ ਦੀ ਉਮਰ 'ਚ ਗੁਰਿਆਈ 'ਚ ਆਏ, ਸਭ ਤੋਂ ਬਿਰਧ ਉਮਰ 'ਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਏ। ਤੇ ਇਸ ਤਰ੍ਹਾਂ ਹੈ ਕਿ ਮਨੁੱਖਤਾ ਜੀਵਨ 'ਚ ਪਾਪੀ ਇਹੋ ਜਿਹਾ ਵੀ ਹੁੰਦਾ ਹੈ, ਜਾਂ ਕੋਈ ਇਹੋ ਜਿਹਾ ਬੰਦਾ ਹੁੰਦਾ ਜਿਸਨੂੰ ਰਿਅਲਾਈਜੇਸ਼ਨ ਆਉਂਦੀ ਹੈ ਕਿ ਉਸਨੇ ਤਾਂ ਕੋਈ ਚੰਗਾ ਕੰਮ ਕੀਤਾ ਹੀ ਨਹੀਂ, ਸਾਰੀ, ਕਿ ਉਹ ਵੀ ਤਰ ਸਕਦਾ ਹੈ, ਜਾਂ ਉਹ ਵੀ ਕੋਈ ਮਤਲਬ ਉਹ ਵੀ ਬਚ ਸਕਦਾ ਹੈ ਆਪਣੇ ਕਰਮਾਂ? ਬਿਲਕੁਲ ਜੀ, ਜਿੱਡੇ ਮਰਜ਼ੀ ਪਾਪ ਕੀਤੇ ਹੋਣ ਤਰ ਸਕਦੇ ਹਾਂ। ਮਹਾਰਾਜ ਨੇ ਕਿਹਾ, ਧੰਨ ਸਤਿਗੁਰ ਤੇਗ ਬਹਾਦਰ ਸਾਹਿਬ ਜੀ ਸਟੈਂਪ ਲਗਾ ਦਿੱਤੀ ਮਹਾਰਾਜ ਨੇ। ਸਤਿਗੁਰ ਦੇ ਜਿਹੜੇ ਬਚਨ ਨੇ ਉਹ ਸਟੈਂਪ ਆ, ਮੋਹਰ ਆ ਲੱਗੀ। ਮਹਾਰਾਜ ਕਹਿੰਦੇ, ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਤਰਿਓ, ਗਨਕਾ ਹੂੰ ਗਤ ਪਾਈ। ਹੁਣ ਇਹ ਅਜਾਮਲ ਦੇ ਪਾਪਾਂ ਦੀ ਤਾਂ ਇੰਨੀ ਚਰਚਾ ਸੀ, ਅਜਾਮਲ ਪਾਪੀ ਜਗ ਜਾਣੇ। ਸਾਡੇ ਤਾਂ ਪਾਪਾ ਨੂੰ 2-4 ਜਾਣਦੇ ਹੁੰਦੇ ਨਾ,
ਜਿਹੜੇ ਸਾਡੇ ਹੂੰ। ਸਰਕਲ ਵਾਲੇ ਹੁੰਦੇ ਆ। ਹੁਣ ਜਮਲ ਪਾਪੀ ਨੂੰ ਜੱਗ ਜਾਣਦਾ ਸੀ ਕਿੱਡਾ ਵੱਡਾ ਪਾਪੀ ਆ, ਨਿਮਕ ਮਾਹੀ ਨਿਸਤਾਰਾ, ਉਹਦਾ ਕਲਿਆਣ ਹੋ ਗਿਆ। ਔਰ ਗਨਕਲ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਨੇ ਉਹਨੇ ਤਾਂ ਗਲੇ ਵਿੱਚ ਪਾਪਾਂ ਦਾ ਹਾਰ ਪਰੋਤਾ ਹੋਇਆ ਸੀਗਾ, ਉਹ ਵੀ ਤਰ ਗਏ। ਸੋ ਅਗਰ ਇਹ ਸਾਨੂੰ ਦੱਸਿਆ ਵੀ ਅਗਰ ਉਹ ਤਰ ਸਕਦੇ ਨੇ ਤਾਂ ਤੁਸੀਂ ਵੀ ਹਰੀ ਦਾ ਨਾਮ ਦਾ ਮਤਲਬ ਸਿਰਫ ਇਹ ਨਹੀਂ ਕਿ ਉਹ ਰਾਮ ਰਾਮ ਜਾਂ ਵਾਹਿਗੁਰੂ ਜਪ ਲੈਣਾ, ਹਰੀ ਦੇ ਨਾਮ ਵਿੱਚ ਪੂਰੀ ਉਹਦੀ ਰੱਬੀ ਕਾਨੂੰਨਾਂ ਅਨੁਸਾਰ ਵੀ ਚੱਲਣਾ, ਪੁਰਾਣਾ ਪ੍ਰਾਸ਼ਚਿਤ ਕਰਨਾ ਵੀ ਸਾਡੇ ਕੋਲ ਭੁੱਲਾਂ ਹੋ ਗਈਆਂ, ਅੱਗੇ ਤੋਂ ਅਸੀਂ ਬਦਲੀਏ ਤੇ ਫਿਰ ਸੱਚ ਦੇ ਮਾਰਗ ਦੇ ਉੱਤੇ ਚੱਲੀਏ। ਤੇ ਜਦੋਂ ਤੁਹਾਡਾ ਨਾ ਕਨੈਕਸ਼ਨ ਪਰਮਾਤਮਾ ਨਾਲ ਜੁੜਨ ਲੱਗ ਗਿਆ, ਜਿਹੜਾ ਗੁਰੂ ਅਰਜਨ ਦੇਵ ਜੀ ਨੇ ਕਿਹਾ ਵੀ ਉਹਦੀ ਨਾਮ ਦੀ ਅਗਨੀ ਵਿੱਚ, ਬਸ ਨਾਮ ਦੀ ਅਗਨੀ ਇਹੀ ਹੈ ਸਿਮਰਨ, ਯਾਦ, ਜਿਹੜਾ ਪਰਮਾਤਮਾ ਵਿੱਚ ਜਦੋਂ ਸਾਡੀ ਸੁਰਤੀ ਜੁੜਦੀ ਆ ਸ਼ਬਦ ਦੇ ਵਿੱਚ, ਉਦੋਂ ਸਾਡੀਆਂ ਮੈਲਾਂ, ਸਾਡੇ ਪਾਪ, ਸਾਡੇ ਦੋਖ, ਸਾਡੇ ਕਿਲਬਿਕ ਆਪਣੇ ਆਪ ਆਟੋਮੈਟਿਕਲੀ ਸਾਫ਼ ਹੋਣ ਲੱਗ ਜਾਂਦੇ ਨੇ। ਤਾਂ ਸਾਰੇ ਅਸੀਂ ਤਰ ਸਕਦੇ ਹਾਂ, ਸਾਰਿਆਂ ਲਈ। ਇੰਨੇ ਤਾਂ ਅਸੀਂ ਅਜਮਲ ਜਿੰਨੇ ਨਹੀਂ ਕੀਤੇ ਹੋਏ ਜੋ ਸਾਨੂੰ ਅੱਜ ਨਜ਼ਰ ਆ ਰਿਹਾ, ਪੁਰਾਣਾ ਸਾਨੂੰ ਕੁਛ ਨਹੀਂ ਪਤਾ, ਤੇ ਫਿਰ ਵੀ ਉਹ ਅਗਰ ਤਰ ਸਕਦੇ ਨੇ ਤਾਂ ਅਸੀਂ ਵੀ ਸਾਰੇ ਤਰ ਸਕਦੇ ਹਾਂ, ਅਸੀਂ ਵੀ ਬਖਸ਼ੇ ਜਾ ਸਕਦੇ ਹਾਂ। ਸੋ ਇਹ ਕਿ ਭਾਵੇਂ ਉਮਰ ਜਿਹੋ ਜਿਹੀ ਹੋਵੇ, ਰਿਅਲਾਈਜੇਸ਼ਨ ਜਦੋਂ ਵੀ ਆਏ, ਪਰ ਚੰਗੇ ਪਾਸੇ ਜਾਣ ਦਾ ਉਦਮ ਤੇ ਉਸਨੂੰ ਠੀਕ ਕਰਨ ਦਾ ਪੂਰਾ ਜਿਹੜਾ ਹੈ ਪੁਰਜ਼ੋਰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਸਾਨੂੰ। ਬਿਲਕੁਲ, ਹਾਂਜੀ। ਤੇ ਕੀ ਸਿਰਫ ਚੰਗੇ ਕਰਮ ਕਰਕੇ ਹੀ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ ਜਾਂ ਕੁਝ ਹੋਰ ਵੀ ਚਾਹੀਦਾ? ਕਿਉਂਕਿ ਇੱਕ ਵਾਰੀ ਉਹ ਅੱਜ ਕੱਲ ਇਹ ਇੱਕ ਬਹੁਤ ਚਰਚੇ ਦਾ ਮਤਲਬ ਟੌਪਿਕ ਹੈ, ਕਰਮਾ ਇੱਕ ਬਹੁਤ ਫੈਸ਼ਨੇਬਲ ਟੌਪਿਕ ਵੀ ਹੋ ਗਈ ਹੈ, ਜਿਹੜੇ ਸ਼ਹਿਰਾਂ 'ਚ ਦੇਖਣ ਨੂੰ ਮਿਲਦੇ ਸਾਨੂੰ। ਹਾਂਜੀ, ਹਾਂਜੀ। ਵਾਟ ਇਜ਼ ਯੂਰ ਗੁੱਡ ਕਰਮਾ ਪੁਆਇੰਟ, ਤੁਹਾਡੇ ਕਿੰਨੇ ਗੁੱਡ ਕਰਮ ਨੇ? ਤੇ ਸਵਾਲ ਤਾਂ ਇੱਥੇ ਹੀ ਆ ਜਾਂਦਾ ਕਿ ਸਿਰਫ ਕਰਮ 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 ਹੀ ਹੈ ਜਾਂ ਹੋਰ ਕੁਝ ਹੈ? ਨਹੀਂ ਜੀ, ਇਸ ਤਰ੍ਹਾਂ ਨਹੀਂ। ਚੰਗੇ ਕਰਮਾਂ ਦਾ ਫਲ ਤਾਂ ਤੁਹਾਨੂੰ ਸੁੱਖ ਮਿਲਣਾ ਬਸ, ਮਾੜੇ ਕਰਮਾਂ ਦਾ ਫਲ ਦੁੱਖ ਮਿਲਣਾ, ਹਨਾ, ਰੋਗ ਕਸ਼ਟ, ਜੋ ਵੀ ਮਤਲਬ ਮਾੜਾ ਮਾੜਾ ਸੋਚ ਸਕਦੇ ਹੋ ਮਾੜੇ ਕਰਮਾਂ ਦਾ ਫਲ ਆ, ਤੇ ਜੋ ਚੰਗਾ ਸੋਚ ਸਕਦੇ ਹੋ ਚੰਗੇ ਕਰਮਾਂ ਦਾ ਫਲ ਆ, ਪੁੰਨ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਲੇਕਿਨ ਪਰਮਾਤਮਾ ਨੂੰ ਮਿਲਣ ਦੇ ਲਈ ਹੈ ਨਾ, ਜਾਂ ਮੁਕਤ ਹੋਣ ਲਈ ਜਿਹੜਾ ਅਸੀਂ ਬੰਨੇ ਪਏ ਹਾਂ, ਬਾਰ-ਬਾਰ ਜੰਮੀ ਜਾਂਦੇ ਮਰੀ ਜਾਂਦੇ ਹਾਂ, ਇਹਦੇ ਲਈ ਕਰਮ ਤਾਂ ਅਸੀਂ ਚੰਗੇ ਕਰਨੇ ਆ, ਲੇਕਿਨ ਕਰਮ ਜਿਹੜੇ ਨੇ ਨਿਸ਼ਕਾਮ, ਜਿਹਨੂੰ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਭਾਈ। ਇਹ ਬਹੁਤ ਉੱਚੀ ਸੁੱਚੀ ਪਰਿਭਾਸ਼ਾ ਆ, ਇਹ ਛੇਤੀ ਕਿਤੇ ਨਹੀਂ ਆਉਂਦੀ। ਆਪਾਂ ਕਹੀਏ ਵੀ ਹੁਣ ਅਸੀਂ ਕਹਿ ਦੇਵਾਂਗੇ ਅਸੀਂ ਤਨ ਵੀ ਸਰੈਂਡਰ ਕਰ ਦਿੱਤਾ, ਮਨ ਵੀ ਤੇ ਧਨ ਵੀ, ਥੋੜ੍ਹੀ ਦੇਰ ਨੂੰ ਮੇਰਾ ਹੀ ਤਨ ਤੇ ਮੇਰਾ ਹੀ ਮਨ ਤੇ ਮੇਰਾ ਧਨ। ਇਸੇ ਕਰਕੇ ਨਾ ਰੋਜ਼ ਰੋਜ਼ ਅਭਿਆਸ, ਰੋਜ਼ ਰੋਜ਼ ਗੁਰਬਾਣੀ ਦੀਆਂ ਵਿਚਾਰਾਂ, ਗੁਰਮੁਖ ਰੂਹਾਂ ਦੇ ਸੰਗ ਜਿਹੜੇ ਇਸ ਮਾਰਗ ਤੇ ਚੱਲ ਰਹੇ ਨੇ, ਜਦੋਂ ਪਤਾ ਲੱਗਦਾ ਵੀ ਇੰਨੇ ਗੁਣਾਂ ਦੇ ਧਾਰਨੀ ਹੁੰਦਿਆਂ ਹੋਇਆਂ ਵੀ ਇਹ ਮੈਂ ਤੋਂ ਪਾਰ ਜਾਈ ਜਾ ਰਹੇ ਨੇ, ਤਾਂ ਸੰਗਤ ਬਹੁਤ ਜ਼ਰੂਰੀ ਹੈ, ਬਹੁਤ ਵੱਡੀ ਚੀਜ਼ ਹੈ ਸੰਗਤ। ਸੰਗਤ ਵੱਲ ਦੇਖ ਦੇਖ ਕੇ ਚਾਅ ਚੜ੍ਹਦਾ ਨਾਮ ਜਪਣ ਦਾ, ਅੰਮ੍ਰਿਤ ਵੇਲੇ ਉੱਠਣ ਦਾ, ਸ਼ੁਭ ਕਰਮ ਕਰਨ ਦਾ, ਫਿਰ ਉੱਚੀਆਂ ਸੁੱਚੀਆਂ ਰੂਹਾਂ ਜਿਵੇਂ ਨਿਮਰਤਾ ਵਿੱਚ ਆਈ ਜਾਂਦੀਆਂ ਨੇ, ਤੇ ਉਹਨਾਂ ਮਾਰੇ ਕਹਿੰਦੇ ਆਪਸ ਕੋ ਜੋ ਜਾਣੇ ਨੀਚਾ ਸੋ ਗਨੀਏ ਸਭ ਤੇ ਉੱਚਾ। ਜਿੰਨੇ ਐਕਚੁਅਲੀ ਰੂਹਾਨੀਅਤ ਗੁਣ ਵਧੀ ਜਾਂਦੇ ਨੇ ਨਾ, ਕਹਿਣ ਦੀ ਜ਼ਰੂਰਤ ਵੀ ਨਹੀਂ ਪੈਂਦੀ, ਆਟੋਮੈਟਿਕਲੀ ਉਹ ਨਿਮਰਤਾ ਦੇ ਭਾਵ ਵਿੱਚ ਆਈ ਜਾਂਦਾ, ਉਹਨੂੰ ਪਰਮਾਤਮਾ ਦਾ ਦਿਸੀ ਜਾਂਦਾ ਵੀ ਪਰਮਾਤਮਾ ਸਾਡੇ ਲਈ ਇੰਨਾ ਕੁਛ ਕਰ ਰਿਹਾ। ਮੈਂ ਤਾਂ ਉਹਦੀਆਂ ਦਿੱਤੀਆਂ ਦਾਤਾਂ ਵਿੱਚੋਂ ਇੰਨੀ ਕੁ ਸੇਵਾ ਕਰ ਲਈ ਤਾਂ ਮੈਂ ਥੋੜ੍ਹੀ ਕੀਤੀ, ਸ਼ੁਕਰ ਆ ਉਹਨੇ ਮੈਨੂੰ ਚੰਗੀ ਸੋਚ ਦੇ ਦਿੱਤੀ। ਹਮੇਸ਼ਾ ਹੀ ਹਰਮਨ ਸਿੰਘ ਜੀ, ਸੰਗਤ ਜੀ, ਅਗਰ ਕੋਈ ਸਾਡੇ ਦੁਆਰਾ ਪਰਮਾਤਮਾ ਅੱਛਾ ਕਰਮ ਕਰਾ ਰਿਹਾ ਤਾਂ ਨਿਮਰਤਾ ਵਿੱਚ ਔਰ ਸ਼ੁਕਰ ਵਿੱਚ ਅਸੀਂ ਆ ਜਾਈਏ। ਨਹੀਂ ਤਾਂ ਬਾਣੀ ਦੇ ਹੋਰ ਅਟਲ ਨਿਯਮ ਸੁਣੋ, ਜਿਸਨੂੰ ਆਪ ਖੁਆਏ ਕਰਤਾ ਖੁਸਲੇ ਚੰਗਿਆਈ। ਜਿਹਨੂੰ ਪਰਮਾਤਮਾ ਮਲੀਆ ਮੇਟ ਕਰਨਾ ਚਾਹੁੰਦਾ, ਡਿਸਟਰੋਏ ਕਰਨਾ ਚਾਹੁੰਦਾ ਨਾ, ਉਹਦੀਆਂ ਚੰਗਿਆਈਆਂ ਹੀ ਖੋਲ੍ਹਦਾ, ਬਿਨਾਂ ਕਾਰਨ ਨਹੀਂ ਪਰਮਾਤਮਾ ਨੂੰ ਮਲੀਆ ਮੇਟ ਡਿਸਟਰੋਏ ਕਰਨਾ ਚਾਹੁੰਦਾ, ਉਹਦੇ ਕਰਮ ਐਡੇ ਵਧੇ ਹੁੰਦੇ ਆ। ਹੁਣ ਪਰਮਾਤਮਾ ਕਹਿੰਦਾ, ਇਹ ਜਿੱਦਾਂ ਮਾਂ ਹੁੰਦੀ ਨਾ, ਬੱਚੇ ਨੂੰ ਸਮਝਾਈ ਜਾਂਦੀ ਨਹੀਂ ਸਮਝਦਾ, ਫਿਰ ਕਹਿੰਦੀ ਦੋ ਇਹਦੇ ਥੱਪੜ ਮਾਰਾਂ ਹੁਣ ਇਹਨੂੰ ਪਤਾ ਲੱਗੇ ਜਰਾ। ਇਵੇਂ ਹੀ ਫਿਰ ਜਿਸ ਨੂੰ ਆਪ ਖੁਆਏ ਕਰਤਾ ਖੁਸਲੇ ਚੰਗਿਆਈ, ਉਹਦੀਆਂ ਚੰਗਿਆਈਆਂ ਖੋਹ ਹੋ ਜਾਂਦੀਆਂ। ਫਿਰ ਜੀਵਨ ਵਿੱਚੋਂ ਆਪਣੀਆਂ ਚੰਗਿਆਈਆਂ ਨੂੰ ਕਦੀ ਜਾਣ ਨਾ ਦਿਓ, ਇਹਦੇ ਵਾਧੇ ਹੁੰਦੇ ਰਹਿਣਾ। ਅਰਦਾਸ ਬੇਨਤੀ ਕਰੋ, ਕੋਈ ਚੰਗਾ ਕਰਮ ਹੋ ਰਿਹਾ, ਸ਼ੁਭ ਗੁਣ ਜਾਗਰਤ ਹੋ ਰਿਹਾ, ਸ਼ੁਕਰ ਕਰੋ ਮਹਾਰਾਜ ਜੀ ਤੁਹਾਡੀ ਕਿਰਪਾ ਦੇ ਨਾਲ ਮੈਂ ਨਿਰਗੁਣ ਆ ਰਹੇ, ਕੋ ਗੁਣ ਨਹੀਂ ਆਪੇ ਤਰਸ ਪਏ। ਇਹ ਤੁਹਾਡਾ ਤਰਸ ਆ ਮਹਾਰਾਜ ਜੀ, ਮੈਂ ਤਾਂ ਮਹਿਲਾ 'ਚ ਫਸਿਆ ਹੋਇਆ, ਤੁਸੀਂ ਮੈਨੂੰ ਕੱਢ ਰਹੇ ਹੋ, ਕੋਈ ਨੇਕ ਕਰਮ ਕਰਾ ਰਹੇ ਹੋ, ਕੋਈ ਵੰਡ ਕੇ ਛਕਣ ਦਾ ਭਾਵ ਪੈਦਾ ਕਰ ਰਹੇ ਹੋ, ਤੁਹਾਡੀਆਂ ਹੀ ਪਰਮਾਤਮਾ ਜੀ ਦਿੱਤੀਆਂ ਕਿਰਤ ਕਮਾਈਆਂ ਵਿੱਚੋਂ ਕੁਛ ਵੰਡਾ ਰਹੇ ਹੋ, ਤੁਹਾਡਾ ਹੀ ਸਾਰਾ ਸੰਸਾਰ ਹੈ। ਸੋ ਇੱਕ ਤਾਂ ਹਾਰਮਨੀ ਬਣੇਗੀ ਸਾਰਿਆਂ ਦੇ ਨਾਲ। ਦੂਸਰਾ ਜਿਹੜਾ ਆ ਵੀ ਆਪਣੇ ਗੁਣਾਂ ਦਾ ਅਸੀਂ ਦਾਅਵਾ ਨਾ ਕਰੀਏ, ਸ਼ੁਭ ਕਰਮਾਂ ਦਾ, ਇਹ ਤਾਂ ਹੰਕਾਰ 'ਚ ਲੈ ਜਾਂਦੇ ਵੀ ਮੈਂ ਆ ਕੀਤਾ ਮੈਂ ਕੀਤਾ, ਉਹ ਤਾਂ ਨਾਲ ਫਿਰ ਹਉਮੈ ਆ।
ਉਹਦਾ ਸੁੱਖ ਵੀ ਮਿਲ ਜੂਗਾ, ਤਾਂ ਹਉਮੈ ਦਾ ਫਿਰ ਪਨਿਸ਼ਮੈਂਟ ਵੀ ਮਿਲੂਗੀ ਵੀ ਤੂੰ ਜਿਵੇਂ ਕੋਈ EMPLOYEE ਕਿਸੇ ਕੰਪਨੀ ਦੀ ਆਫਿਸ 'ਚ ਬੈਠਾ ਹੋਵੇ, ਉਹ ਸਮਝੇ ਵੀ ਮੈਂ ਹੀ ਕੰਪਨੀ ਚਲਾ ਰਿਹਾ। ਉਹ ਤਾਂ ਥੋੜ੍ਹਾ ਜਿਹਾ ਉੱਥੇ ਇੱਕ ਪਾਰਟ ਪਲੇ ਕਰ ਰਿਹਾ ਔਰ ਉਹਦੀ ਵੀ ਉਹਨੂੰ ਸੈਲਰੀ ਮਿਲ ਰਹੀ ਆ। ਸੋ ਚੰਗੇ ਕਰਮਾਂ ਦਾ ਸੁੱਖ ਵੀ ਸਾਨੂੰ ਮਿਲ ਰਿਹਾ। ਮਿਲ ਰਿਹਾ। ਸਹੀ ਸੋ ਸਰੈਂਡਰ ਕਰਕੇ, ਟੋਟਲ ਸਰੈਂਡਰ, ਇਹ ਗੁਰੂ ਦੀ ਕਿਰਪਾ ਦੇ ਨਾਲ, ਸੰਗਤ ਦੀ ਚਰਨਾਂ ਦੀ ਧੂੜੀ ਪਿੱਛੇ, ਰੰਗ ਰਤੀ ਦੀਆਂ ਰੂਹਾਂ ਦੀ ਧੂੜੀਆਂ ਪਿੱਛੇ। ਹਾਂਜੀ। ਜੀ। ਤੇ ਮਾਤਾ ਜੀ, ਇੱਕ ਅਖੀਰਲਾ ਸਵਾਲ ਫਿਰ ਤੋਂ, ਇਹ ਕੁਐਸਚਨ ਇਹੋ ਜਿਹਾ ਹੈ ਕਿ ਅੱਛੇ ਕਰਮਾਂ ਦਾ ਫਲ, ਮਾੜੇ ਕਰਮਾਂ ਦਾ ਫਲ ਦੋਨੋਂ ਹੀ ਭੋਗ ਰਹੇ ਹਾਂ ਅਸੀਂ। ਹਾਂਜੀ। ਇੱਕ ਹੁਕਮ 'ਚ ਰਹਿਣ ਦਾ ਜਿਹੜਾ ਅਸੀਂ ਕਹਿ ਲਓ, ਇਹ ਉਸ ਦੇ ਨਾਲ ਹੀ ਰਹਿ ਸਕਦਾ ਬੰਦਾ, ਭਾਵੇਂ ਮਾੜੇ ਭੋਗ ਰਿਹਾ ਭਾਵੇਂ ਚੰਗੇ ਭੋਗ ਰਿਹਾ। ਹੁਕਮ ਇਹੋ ਜਿਹਾ ਹੁੰਦਾ ਕਿ ਬੰਦੇ ਨੂੰ ਸਬਰ ਦਿੰਦਾ ਕਿ ਹਾਂ ਹਾਂਜੀ। ਭੋਗ ਭਾਵੇਂ ਠੀਕ ਆ। ਇਸ ਦਾ ਬੈਸਟ ਐਗਜ਼ਾਮਪਲ ਜਾਂ ਤੁਹਾਡਾ ਬੈਸਟ ਪ੍ਰੈਫਰਡ ਇਸ ਦਾ ਪਾਥ ਕੀ ਹੈ ਕਿ ਹੁਕਮ ਨੂੰ ਕਿਵੇਂ ਮੰਨਣਾ, ਭਾਵੇਂ ਇਤਿਹਾਸਿਕ ਤੌਰ ਤੇ ਜਾਂ ਭਾਵੇਂ ਉਦਾਹਰਨ ਤੌਰ ਤੇ, ਜਿਸ ਤਰ੍ਹਾਂ ਵੀ ਆਪ ਜੀ ਨੂੰ ਠੀਕ ਲੱਗਦਾ। ਦੇਖੋ, ਬਿਲਕੁਲ ਇੱਕ ਆਪਾਂ ਨਾ ਸੰਸਾਰਿਕ ਗੱਲ ਕਰੀਏ ਜਿੱਥੋਂ ਸਮਝਣਾ ਬੜਾ ਸੌਖਾ ਰਹੂਗਾ, ਕਿਉਂਕਿ ਇਤਿਹਾਸ ਅਸੀਂ ਕਹਿੰਦੇ ਗੁਰੂ ਸਾਹਿਬ ਤਾਂ ਬਹੁਤ ਉੱਚੇ ਸੀ, ਗੁਰਸਿੱਖ ਤਾਂ ਬਹੁਤ ਉੱਚੇ ਸੀਗੇ। ਇਸ ਕਰਕੇ ਮੈਨੂੰ ਲੱਗਦਾ ਵੀ ਆਪਣੀ ਜ਼ਿੰਦਗੀ ਦੀ ਅਸੀਂ ਗੱਲ ਕਰੀਏ ਆਮ। ਦੇਖੋ, ਅਗਰ ਤੁਸੀਂ ਪੁਰਾਣੇ ਮਾੜੇ ਕਰਮ ਛੱਡ ਰਹੇ ਹੋ ਔਰ ਚੰਗੇ ਆਪਣਾ ਸੇਵਾ ਸਿਮਰਨ ਬੰਦਗੀ ਕਰਕੇ ਸਾਰਾ ਕੁਛ ਵਧਾ ਰਹੇ ਹੋ, ਸੋ ਪੁੰਨ ਵਧੀ ਜਾ ਰਹੇ ਨੇ ਨਾ। ਫਿਰ ਜਿਹੜਾ ਤੁਹਾਡਾ ਮਾੜਾ ਕਰਮ ਵੀ, ਮੰਨ ਲਓ ਆਪਾਂ 10 ਪੁੰਨ ਆ ਸਾਡੇ ਕੋਲ ਤੇ 2 ਪਾਪ ਆ ਹੁਣ, ਮਤਲਬ ਪੁੰਨ ਇੰਨੇ ਵੱਧ ਗਏ ਨੇ, ਪਾਪ ਸਾਡੇ ਥੋੜੇ ਨੇ, ਤੇ 2 ਪਾਪ ਉਹ ਸਾਨੂੰ ਸਜ਼ਾ ਭੁਗਣੀ, ਉਹਦਾ ਮਿਲਣਾ, ਉਹਦਾ ਕਰਮ ਫਲ ਆਏਗਾ। ਪਤਾ ਕੁਛ ਵਕਤ ਆਏਗਾ, ਉਦੋਂ ਆਏਗਾ। ਮੰਨ ਲਓ ਵੀ ਹਰਮਨ ਸਿੰਘ ਜੀ, ਤੁਹਾਡਾ ਲਿਖਿਆ ਵੀ 2 ਦਿਨ ਤੈਨੂੰ ਅੰਨ ਨਹੀਂ ਮਿਲਣਾ ਚਾਹੀਦਾ ਤੇਰੇ 2 ਮਾੜੇ ਕਰਮਾਂ ਕਰਕੇ, ਲੇਕਿਨ ਉਹ ਦੇਖੋ ਪੁੰਨ ਤੁਹਾਡਾ ਨਾਲ ਕਿੰਨੀ ਹੈਲਪ ਕਰਨਗੇ। ਉਹ ਤੁਹਾਨੂੰ ਉਦੋਂ ਭੋਗਣੇ ਮਿਲਣਗੇ ਜਦੋਂ ਤੁਸੀਂ ਆਪੇ ਪਲੈਨਿੰਗ ਕਰ ਲੈਣੀ, ਹੁਣ ਮੈਂ 2 ਦਿਨ ਡਾਈਟਿੰਗ ਕਰ ਲਵਾਂ, ਮੈਂ ਥੋੜਾ ਜਿਹਾ ਫਿਜ਼ੀਕਲ ਫਿਟ ਹੋ ਲਵਾਂ, ਕਰਮ ਆਇਆ, ਤੁਹਾਨੂੰ ਪਤਾ ਵੀ ਨਹੀਂ ਚੱਲਿਆ। ਸੋ ਇਵੇਂ ਹੀ ਮਾੜੇ ਕਰਮ, ਮੰਨ ਲਓ 10 ਸਾਡੇ ਪਾਪ ਕਰਮ ਨੇ, 2 ਸਾਡੇ ਪੁੰਨ ਕਰਮ ਨੇ। ਹੁਣ ਤੁਹਾਡੇ 2 ਪੁੰਨ ਕਰਮਾਂ ਦਾ ਫਲ ਮਿਲ ਗਿਆ ਕਿ ਹਰਮਨ ਸਿੰਘ ਜੀ 36 ਪ੍ਰਕਾਰ ਦੇ ਭੋਜਨ ਤੁਹਾਨੂੰ 2 ਦਿਨ ਮਿਲਣੇ ਨੇ, ਪਰ ਕਿਉਂਕਿ ਪਾਪ ਕਰਮ ਇੰਨੇ ਮਾੜੇ ਨੇ, ਹੁਣ ਮੰਨ ਲਓ ਕੋਈ ਪਾਰਟੀ ਆ ਗਈ, ਕੋਈ ਫੰਕਸ਼ਨ ਆ ਗਿਆ, 36 ਪ੍ਰਕਾਰ ਦੇ ਭੋਜਨ ਤਿਆਰ ਹੋਏ, ਤੁਹਾਡਾ ਉਸ ਦਿਨ ਪੇਟ ਖਰਾਬ, ਤੁਹਾਨੂੰ ਬੁਖਾਰ, ਤੁਹਾਡੇ ਕੋਲ ਖਾਧਾ ਹੀ ਨਹੀਂ ਜਾਣਾ। ਸਹੀ। ਸੋ ਬਹੁਤ ਸੌਖੇ ਤਰੀਕੇ ਨਾਲ ਇਹਨੂੰ ਅਸੀਂ ਸਮਝੀਏ। ਸੋ ਆਪਣੇ ਨੇਕ ਕਰਮ ਵਧਾਈ ਜਾਈਏ, ਉਹ ਵੀ ਉਹਦਾ ਸ਼ੁਕਰ ਕਰਕੇ, ਤਾਂ ਕਰਮ ਤਾਂ ਆਵੇਗਾ, ਪਤਾ ਵੀ ਨਹੀਂ ਚੱਲੇਗਾ ਕਿਵੇਂ ਭੋਗ ਵਿੱਚੋਂ ਨਿਕਲ ਗਿਆ। ਉਹ ਆਪਣੇ ਆਪ ਹੀ ਹੁਕਮ ਰਜਾ ਦੇ ਵਿੱਚ ਹੀ ਨਾ, ਜਿਹੜਾ ਕਹਿੰਦੇ ਵੀ ਪਰਮਾਤਮਾ ਹਿੰਮਤ ਦਿੰਦਾ, ਉਹ ਕਿਉਂਕਿ ਤੁਸੀਂ ਹੁਣ ਚੱਲ ਰਹੇ ਹੋ ਉਸ ਮਾਰਗ ਦੇ ਉੱਤੇ, ਉਹ ਐਵੇਂ ਘਟਾ ਦਿੰਦਾ। ਇਹਨੂੰ ਕਹਿੰਦੇ ਹਾਥ ਦੇ ਰਾਖੇ ਆਪਣੇ ਕੋ, ਇਹ ਹੱਥ ਦਿੱਤਾ ਹੁੰਦਾ ਉਹਨੇ ਨਾਲ, ਫਿਰ ਆਪਣੀ ਯਾਦ ਵਿੱਚ ਰੱਖਦਾ, ਸਿਮਰਨ ਕਰਾਉਂਦਾ ਆਪਣੀ। ਫਿਰ ਅਸੀਂ ਕਹਿੰਦੇ ਆ ਵੀ ਲੈ ਕਰਮ ਆਇਆ, ਪਤਾ ਵੀ ਨਹੀਂ ਲੱਗਿਆ, ਵੀ ਸ਼ੁਕਰ ਹੈ ਦਾਤਾ ਮੈਨੂੰ ਬਚਾ ਲਿਆ, ਇਵੇਂ ਬਚਾਉਂਦਾ ਦਾਤਾ। ਹਾਂਜੀ। ਸੋ ਇਹ ਜਿਹੜਾ ਸਵਾਲਾਂ ਦੀ ਲੜੀ ਸੀ, ਇਸ ਦੇ ਤਹਿਤ ਸੰਗਤ ਵੱਲੋਂ ਵੀ ਅੱਜ ਸਾਡੇ ਕੋਲ ਇੱਕ ਸਵਾਲ ਆਇਆ ਹੈ, ਤੇ ਉਹ ਬੇਸ਼ੱਕ ਅੱਜ ਦੇ ਟੌਪਿਕ ਦੇ ਨਾਲ ਰਿਲੇਟਡ ਨਹੀਂ ਹੈ, ਪਰ ਸਮਝਦੇ ਸੰਗਤ ਦੇ ਸਵਾਲ ਵੀ ਬਹੁਤ ਜ਼ਰੂਰੀ ਨੇ। ਸੋ ਇੱਕ ਬੱਚੀ ਹੈ ਮਾਤਾ ਜੀ, ਜਿਹੜੀ 25 ਸਾਲ ਦੀ ਉਮਰ ਦੀ ਹੈ, ਤੇ ਉਹਨੂੰ ਕੁਛ ਡਿਪਰੈਸ਼ਨ ਦੀ ਵੀ ਇਸ਼ੂ ਹੈ, ਤੇ ਉਹਨਾਂ ਦੇ ਮਾਈਂਡ ਵਿੱਚ ਕੋਈ ਪਰਸਨਲ ਤੌਰ ਤੇ ਟੈਨਸ਼ਨ ਹੈ, ਜਿਸ ਦੇ ਕਾਰਨ ਕਰਕੇ ਉਹ 2-2.5 ਸਾਲਾਂ ਤੋਂ ਸੋ ਨਹੀਂ ਪਾ ਰਹੇ। ਜਿਹੜਾ ਨੈਚੁਰਲ ਸਲੀਪ ਸਾਈਕਲ ਹੁੰਦਾ ਹੈ ਬੰਦੇ ਦਾ, ਉਹ ਇਸ ਟੈਨਸ਼ਨ ਕੇ ਸੋ ਨਹੀਂ ਪਾ ਰਹੇ, ਤੇ ਉਹਨਾਂ ਦੇ ਡਾਕਟਰਸ ਦੇ ਦਿੱਤੇ ਹੋਏ ਪ੍ਰਿਸਕ੍ਰਿਪਸ਼ਨ ਦੇ ਬੇਸਿਸ ਤੇ ਉਹ ਕੋਈ ਇਹੋ ਜਿਹੇ ਮੈਡੀਕੇਸ਼ਨ ਤੇ ਨੇ ਜਿਸ ਦੇ ਨਾਲ ਉਹ ਮਤਲਬ ਉਹ ਨੈਚੁਰਲ ਸਲੀਪ ਤਾਂ ਹੈ ਨਹੀਂ, ਬੇਸਿਕਲੀ ਫੋਰਸ ਲੈ ਰਹੇ ਨੇ, ਜਿਸ ਦੇ ਕਰਕੇ ਚੱਲ ਰਿਹਾ। ਬੇਸ਼ੱਕ ਉਹਨਾਂ ਨੇ ਕੁਝ ਦਿਨਾਂ ਤੋਂ ਪਾਠ ਕਰਨਾ ਅਤੇ ਸਹਿਜ ਪਾਠ ਸਾਹਿਬ ਆਰੰਭ ਕੀਤਾ ਹੈ, ਤੇ ਉਹ ਕਹਿੰਦੇ ਮੈਂ ਚਾਹੁੰਦੀ ਸੀ ਕਿ ਮੇਰਾ ਸਵਾਲ ਮਾਤਾ ਜੀ ਤੱਕ ਪਹੁੰਚਾਇਆ ਜਾਵੇ ਕਿ ਮੈਂ ਇਸ ਤੋਂ ਕਿਸ ਤਰ੍ਹਾਂ ਸਲੋਲੀ ਨਿਕਲ ਸਕਦੀ ਹਾਂ। ਹਾਂਜੀ, ਹਰਮਨ ਸਿੰਘ ਜੀ, ਬਹੁਤ ਸੰਗਤਾਂ ਆਪਣੇ ਜਦੋਂ ਮਿਸ਼ਨ ਦੇ ਕੈਂਪਸ ਲੱਗਦੇ ਨੇ, 14-14 ਸਾਲ ਦੇ ਡਿਪਰੈਸ਼ਨ ਦੇ ਰੋਗੀ ਵੀ ਆਉਂਦੇ ਨੇ, ਜਿਨ੍ਹਾਂ ਦੀ ਬਹੁਤ ਛੇਤੀ ਮੈਡੀਸਨ ਛੁੱਟ ਜਾਂਦੀ ਹੈ, ਕਿਉਂਕਿ ਇਹਦੇ ਲਈ ਫਿਜ਼ੀਕਲੀ ਵੀ ਸਾਨੂੰ ਐਕਸਰਸਾਈਜ਼ਸ ਕਰਨੀਆਂ ਬਹੁਤ ਜ਼ਰੂਰੀ ਨੇ। ਇਕੱਲਾ ਅਸੀਂ ਇਹੀ ਕਹਿ ਦਿੰਦੇ ਜੀ ਨਾਮ ਜਪੋ, ਸੋ ਫਿਜ਼ੀਕਲੀ, ਕਿਉਂਕਿ ਕੀ ਆ, ਉਹ ਕਿਤੇ ਨਾ ਕਿਤੇ ਉਹਦੇ ਬਲੋਕੇਜ ਹੋਈ ਹੈ ਅੰਦਰ, ਕੋਈ ਸਟਕ ਹੋਏ ਨੇ ਕਿਸੇ ਵੀ ਨੈਗੇਟਿਵ ਥਾਟ ਦੇ ਵਿੱਚ, ਕੋਈ ਕੁਛ ਵੀ, ਚਲੋ ਜੋ ਵੀ ਹੋ ਸਕਦਾ ਨਾ। ਸੋ ਜਦੋਂ ਅਸੀਂ ਐਕਸਰਸਾਈਜ਼ਸ ਕਰਦੇ ਹਾਂ, ਥੋੜ੍ਹਾ ਜਿਹਾ ਪ੍ਰਾਣਾਯਾਮ ਕਰਦੇ ਹਾਂ, ਬਰੀਥਿੰਗ ਐਕਸਰਸਾਈਜ਼ ਕਰਦੇ ਹਾਂ, ਉਹ ਜਿਹੜਾ ਅੰਦਰ ਕਿਤੇ ਬਲੋਕੇਜ ਹੋਈ ਹੈ ਨਾ, ਉਹ ਖੁੱਲ੍ਹਦਾ, ਜਿਹੜਾ ਅੰਦਰ ਇੱਕ ਗੰਢਾਂ ਵੱਜੀਆਂ ਹੁੰਦੀਆਂ ਨੇ, ਬ੍ਰੇਨ ਨੂੰ ਪ੍ਰੋਪਰ ਆਕਸੀਜਨ ਇਹਨਾਂ ਨਹੀਂ ਮਿਲ ਰਹੀ, ਜਿਹੜੀ ਨੀਂਦ ਇਹਨਾਂ ਨੂੰ ਨਹੀਂ ਠੀਕ ਆ ਰਹੀ, ਜਾਂ ਨੈਗੇਟਿਵਿਟੀ ਵਿੱਚ ਫਸੇ ਪਏ ਨੇ। ਤੋ ਇਹ ਐਕਸਰਸਾਈਜ਼ ਕਰਨ ਨਾਲ, ਥੋੜ੍ਹਾ ਜਿਹਾ ਵਾਕ ਕਰਨ, ਥੋੜ੍ਹਾ ਜਿਹਾ ਮੈਂ ਤਾਂ ਕਹਿੰਦੀ ਵੀ ਦੌੜਿਆ ਕਰੋ, ਸਪੋਰਟਸ ਸ਼ੂਜ਼ ਪਾਓ, ਸੜਕ ਤੇ ਨਿਕਲੋ, ਥੋੜ੍ਹਾ ਜਿਹਾ ਦੌੜੋ,
ਤੁਹਾਡੇ ਲੰਗਸ ਵੀ ਖੁੱਲਣਗੇ, ਬ੍ਰੇਨ ਨੂੰ ਪ੍ਰੋਪਰ ਆਕਸੀਜਨ ਵੀ ਮਿਲੇਗੀ, ਕਿਉਂਕਿ 5 ਤੱਤਾਂ ਦਾ ਬਣਿਆ ਸਰੀਰ, 5 ਤੱਤ ਵੀ ਸਾਨੂੰ ਮਿਲਣੇ ਜ਼ਰੂਰੀ ਨੇ। ਸੋ ਇੱਕ ਤਾਂ ਡਾਇਟ ਹੈ ਨਾ, ਜਿਹੜੀ ਆ ਉਹ ਹੈਲਦੀ ਡਾਇਟ ਉਹ ਜ਼ਰੂਰੀ ਹੈ। ਇਹ ਨਾ ਸਾਡਾ ਸਰੀਰ ਦੀ ਜਿਹੜੀ ਆ ਬਣਦਾ ਹੈ ਨਾ, ਇਹਦੀ ਬਣਤਰ ਡਾਇਟ ਜ਼ਰੂਰੀ ਹੈ। 5 ਤੱਤਾਂ ਵਿੱਚ ਮਿੱਟੀ ਤੱਤ, ਜਿਹੜਾ ਅਸੀਂ ਫੂਡ ਖਾਂਦੇ ਹਾਂ ਮਿੱਟੀ ਤੱਤ ਚੋਂ, ਇੱਥੋਂ ਹੀ ਪੈਦਾ ਹੁੰਦਾ ਨਾ ਸਾਰਾ। ਤਾਂ ਇਹਦੇ ਵਿੱਚ ਹਰੀਆਂ ਸਾਗ ਸਬਜ਼ੀਆਂ, ਫਲ ਫਰੂਟ, ਦਾਲਾਂ, ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰਨ, ਤੇ ਹਲਕਾ ਤਲਿਆ ਘੱਟ ਖਾਣ, ਹਲਕਾ ਖਾਣ। ਇਹ ਇਹਨਾਂ ਦਾ ਇੱਕ ਤੱਤ ਜਿਹੜਾ ਪੂਰਾ ਹੋਏਗਾ। ਦੂਸਰਾ ਆ ਗਿਆ ਪਾਣੀ ਵੱਧ ਪੀਓ। ਉਹ ਵੀ, ਔਰ ਤੁਸੀਂ ਮੋਸਟਲੀ ਮੈਂ ਦੇਖੇ ਜਿਹੜੇ ਡਿਪਰੈਸ਼ਨ ਵਾਲੇ ਨੇ ਪਾਣੀ ਘੱਟ ਪੀਂਦੇ ਨੇ, ਦਿਲ ਹੀ ਨਹੀਂ ਕਰਦਾ ਉਹਨਾਂ ਦਾ, ਹੈ ਨਾ। ਇਹ ਪਾਣੀ ਵੱਧ ਪੀਣ। ਤੀਸਰਾ ਤੱਤ ਆ ਗਿਆ ਆਪਣਾ ਅਗਨੀ, ਹੈ ਨਾ। ਹਾਂ, ਧੁੱਪ ਲੈਣੀ ਚਾਹੀਦੀ ਹੈ। ਸਵੇਰੇ ਸੂਰਜ ਚੜ੍ਹਦੇ ਅੱਧਾ ਘੰਟਾ ਲੈ ਲੈਣ, ਸ਼ਾਮ ਨੂੰ ਸੂਰਜ ਛਿਪਦੇ ਆ, ਸਾਰੇ ਹੀ ਲਿਆ ਕਰੋ। ਕੱਲਾ ਵਿਟਾਮਿਨ ਡੀ ਨਹੀਂ, ਬਹੁਤ ਸਾਰੇ 7 ਰੰਗਾਂ ਦੀ ਜਿਹੜੀਆਂ ਰੇਜ਼ ਨੇ ਉਹ ਸਾਡੇ ਅੰਦਰ ਪੈਂਦੀਆਂ ਨੇ, ਤਾਂ ਇਹ ਵੀ ਸਾਡਾ ਤੱਤ ਜਿਹੜਾ ਪੂਰਾ ਹੁੰਦਾ ਆ। ਡਿਪਰੈਸ਼ਨ ਦੇ ਰੋਗੀਆਂ ਲਈ ਧੁੱਪ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅਗਲਾ ਆ ਗਿਆ ਆਪਣਾ ਜਿਹੜਾ ਆ ਆਕਾਸ਼ ਤੱਤ। ਉਹ ਬਾਹਰ ਨਿਕਲੋ, ਜਦੋਂ ਵਾਕ ਕਰਾਂਗੇ ਬਾਹਰ ਨਿਕਲ ਕੇ, ਆਕਾਸ਼ ਤੱਤ ਸਾਨੂੰ ਆਪਣੇ ਆਪ ਹੀ ਮਿਲੇਗਾ। ਵਿਸ਼ਾਲਤਾ, ਇੱਕ ਜਿਹੜਾ ਸਟਕ ਹੋਏ ਆ ਨੈਗੇਟਿਵਿਟੀ ਵਿੱਚ, ਉਹ ਤੋਂ ਅਸੀਂ ਬਾਹਰ ਨਿਕਲਾਂਗੇ। ਸੋ ਇਹ 5 ਤੱਤ ਵੀ ਜਿਹੜੇ ਸਾਡੇ ਨਾਲ ਅਸਰ ਕਰਦੇ ਨੇ, ਐਕਸਰਸਾਈਜ਼ ਉਹ ਕਰੀਏ। ਬਾਕੀ ਜਿਹੜਾ ਆ ਮੈਂ ਕਹਿੰਦੀ ਹੁੰਦੀ ਹਾਂ, ਪੋਜ਼ਿਟਿਵ ਅਫਰਮੇਸ਼ਨਸ ਲਿਖਣੀਆਂ ਸ਼ੁਰੂ ਕਰੋ। ਨਾਮ ਤਾਂ ਜਪਦੇ ਆ, ਨਾਲ ਇਹੀ ਲਿਖੋ ਵੀ ਹੁਣ ਮੈਂ ਨਾਮ ਦਾ ਸਹਾਰਾ ਲੈ ਲਿਆ, ਤੇ ਸਤਿਗੁਰ ਪੂਰੇ ਵੈਦ ਨੇ, ਵੱਡੇ ਵੱਡੇ ਰੋਗਾਂ ਦਾ ਇਲਾਜ ਨਾਮ ਵਿੱਚ ਆ। ਇਹਨੂੰ ਲਿਖੋ, ਕਿਉਂਕਿ ਉਹ ਡਿਪਰੈਸ਼ਨ ਵਾਲਾ ਬੋਲੂਗਾ ਵੀ ਤਾਂ ਬੇਮਨ ਦੇ ਨਾਲ। ਜਦੋਂ ਲਿਖਣ ਲੱਗ ਜਾਣਗੇ, ਸਾਡਾ ਸਬਕੌਂਸ਼ੀਅਸ ਮਾਈਂਡ ਜਿਹੜਾ ਅੰਤਰ ਮਨ ਆ, ਉਹ ਅੰਦਰ ਇਸ ਚੀਜ਼ ਨੂੰ ਕੈਚ ਕਰੀ ਜਾਂਦਾ, ਤਾਂ ਇੱਕ ਅੰਦਰ ਦ੍ਰਿੜ ਇਹਨਾਂ ਦਾ ਪੱਕਾ ਇਰਾਦਾ ਹੋ ਜਾਣਾ ਵੀ ਹੁਣ ਨਾਮ ਦਾ ਸਹਾਰਾ ਲਿਆ, ਸਭ ਕੁਝ ਠੀਕ ਹੋ ਜਾਣਾ। ਨਾਮ ਦਾ ਸਹਾਰਾ ਲਿਆ, ਸਾਰਾ ਕੁਝ ਕਰਨਾ। ਇਹਨਾਂ ਦੀ ਆਪਣੀ ਪੋਜ਼ਿਟਿਵ ਥਿੰਕਿੰਗ ਨੇ ਅੰਦਰ ਕੰਮ ਕਰੀ ਜਾਣਾ। ਸਾਡੇ ਨਿਊਰੋਨਸ ਨੇ, ਇਹ ਸਾਡੀ ਸੋਚ ਨੂੰ ਅੰਦਰ ਕੈਚ ਕਰ ਰਹੇ ਹੁੰਦੇ ਨੇ ਜੀ। ਇਹਨਾਂ ਚੀਜ਼ਾਂ ਦਾ ਸਾਡੇ ਉੱਤੇ ਅਸਰ ਪੈਂਦਾ। ਸਾਡੇ ਮਨ ਜੋ ਅੰਦਰ ਦੀ ਸੋਚ ਚੱਲ ਰਹੀ, ਸਾਡੇ ਸ਼ਬਦ, ਚਾਹੇ ਅਸੀਂ ਬੋਲ ਰਹੇ ਹਾਂ ਚਾਹੇ ਅਸੀਂ ਲਿਖ ਰਹੇ ਹਾਂ, ਇਹ ਸ਼ਬਦ ਅੰਦਰ ਕੰਮ ਕਰ ਰਹੇ। ਤੀਸਰਾ ਸਾਡੇ ਐਕਸ਼ਨਸ। ਹੁਣ ਐਕਸ਼ਨਸ ਦਾ ਇਹਨਾਂ ਨੂੰ ਕਿਹਾ ਵੀ ਐਕਸਰਸਾਈਜ਼ ਵੀ ਕਰੋ, ਡਾਈਟ ਵੀ ਇਹੋ ਜਿਹੀ ਲਓ, ਚੰਗੀ ਸੋਚ ਰੱਖੋ। ਤਾਂ ਇਹ ਨਾਮ ਜਪ ਰਹੇ ਨੇ, ਤਾਂ ਇਹ ਨਾਲ ਨਾਲ ਲਿਖਣ ਵੀ ਇਹ ਨਾਮ ਨੇ ਮੈਨੂੰ ਠੀਕ ਕਰ ਦੇਣਾ, ਮੇਰੇ ਤੇ ਅਸਰ ਹੋ ਰਿਹਾ। ਪੋਜ਼ਿਟਿਵ ਅਫਰਮੇਸ਼ਨਸ 11 ਵਾਰ ਜ਼ਰੂਰ ਲਿਖਣ, ਮਤਲਬ 11 ਉਹੀ ਸੇਮ ਇੱਕੋ ਹੀ ਡਾਇਲੋਗ ਰਿਪੀਟ ਕਰ ਕਰਕੇ ਲਿਖੀ ਜਾਣ, ਤਾਂ ਹੈਰਾਨ ਰਹਿ ਜਾਣਗੇ ਔਰ ਕਿੰਨੀ ਜਲਦੀ ਇਹਨਾਂ ਨੂੰ ਫਰਕ ਪਵੇਗਾ। ਇਹ ਸੰਗਤ ਜੀ ਜਿਨ੍ਹਾਂ ਦਾ ਵੀ ਸਵਾਲ ਹੈ, ਬਹੁਤ ਸਾਰੀ ਸੰਗਤ ਦੇ ਉੱਤੇ ਅਜਮਾਇਆ ਹੈ ਫਾਰਮੂਲਾ, ਔਰ ਸੰਗਤਾਂ ਬਹੁਤ ਛੇਤੀ ਠੀਕ ਹੋਈਆਂ ਨੇ। ਕਿਉਂਕਿ ਸਾਡਾ ਮਨ ਕੀ ਹੈ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ 5 ਤੱਤ ਕੋ ਜੀਓ, ਇਹ ਮਨ ਲੈ ਜੋ ਉਨਮਨ ਰਹੇ ਤੋ 3 ਲੋਕ ਕੀ ਬਾतें ਕਹੇ। ਮਨ ਵਿੱਚ ਐਡੀ ਸ਼ਕਤੀ ਆ, ਅਗਰ ਮਨ ਨੇ ਧਿਆ ਲਿਆ ਤੇ ਨਾਮ 'ਚ ਇੰਨੀ ਤਾਕਤ ਆ, ਤੁਸੀਂ ਦੇਖੋ ਤੁਹਾਨੂੰ ਅੱਜ ਤੋਂ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਜੀ। ਸੋ ਮੈਂ ਭੈਣ ਜੀ ਦਾ ਇਹ ਸਵਾਲ ਆਇਆ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਵੇਂ ਮਾਤਾ ਜੀ ਨੇ ਜਿਹੜੇ ਪੁਆਇੰਟਸ ਦਿੱਤੇ ਹੋਣ, ਜੇ ਅਸੀਂ ਆਪਣੇ ਅੱਗੇ ਰੱਖ ਲਈਏ, ਕਿੱਥੇ ਵਾਲ ਤੇ ਲਗਾ ਦਈਏ, ਕਬਰਡ ਤੇ ਲਗਾ ਕੇ ਉਹਨੂੰ ਰੋਜ਼ ਪੜ੍ਹੀਏ ਕਿ ਕਰਨਾ ਹੈ, ਟਿਕ ਆਫ, ਇਹ ਸ਼ਾਇਦ ਹੈਲਪ ਆਊਟ ਕਰ ਲੇਗੀ ਕਿ ਉਹਨਾਂ ਦਾ ਰੂਟੀਨ ਬਿਲਡ ਹੋ ਜਾਵੇ। ਤੇ ਹਰਮਨ ਸਿੰਘ ਜੀ ਇੱਕ ਹੋਰ ਵੀ ਇਹ ਕੰਮ ਕਰ ਸਕਦੇ ਨੇ। ਕੋਈ ਵੀ ਸ਼ਬਦ ਜਿਹੜਾ ਇਹਨਾਂ ਨੂੰ ਅਪਲਿਫਟ ਕਰਦਾ, ਬਾਣੀ ਸਾਰੀ ਆਪਣਾ ਆਪਣਾ ਹੁੰਦਾ ਨਾ, ਕਿਸੇ ਨੂੰ ਉਹ ਜ਼ਿਆਦਾ ਪਿਆਰਾ ਲੱਗਦਾ, ਸੋ ਉਹਨੂੰ ਬਾਰ-ਬਾਰ ਰਿਪੀਟ ਕਰਨ। ਫਿਰ ਏਦਾਂ ਦੀ ਆਹ ਵਾਲੀ ਲਿਖਣ ਦੀ ਵੀ ਨਹੀਂ ਜ਼ਰੂਰਤ, ਉਸੇ ਸ਼ਬਦ ਦੇ ਭਾਵ ਅਰਥ ਦੇ ਵਿੱਚ। ਜਿਵੇਂ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ, ਆ ਸਾਰੀ ਨੈਗੇਟਿਵਿਟੀ ਜੰਮ ਹੀ ਨੇ ਸਾਨੂੰ ਚਿੰਬੜ ਹੋਏ। ਸੋ ਇਹ ਭਾਵੇਂ 2 ਲਾਈਨਾਂ ਹੀ ਰਿਪੀਟ ਕਰੀ ਜਾਣ। ਜਾਂ ਜਿਹੜਾ ਆ ਦੁਕਾਲਮ ਪਰਨਾਸੀ ਦੇ ਅਲਮ ਸਰੂਪੇ ਸਦਾ ਅੰਗ ਸੰਗੇ ਭੰਗਮ ਵਿਭੂਤੇ। ਸੋ ਕੁਛ ਵੀ, ਜਾਂ ਨਿਰਭਉ ਨਿਰਵੈਰ, ਮੂਲ ਮੰਤਰ ਦਾ ਹੀ ਪਾਠ, ਪਰ ਉਹਨੂੰ ਫੀਲ ਕਰਨਾ। ਇਹ ਸਾਰੀ ਪੋਜ਼ਿਟਿਵ ਅਫਰਮੇਸ਼ਨਸ ਐਕਚੁਅਲੀ ਬਾਣੀ ਨੇ ਤਾਂ ਸਾਨੂੰ ਇਹ ਸਿਖਾਈਆਂ ਨੇ ਚੀਜ਼ਾਂ, ਜਿਹੜੀਆਂ ਅੱਜ ਜਿਹੜੇ ਮਨ ਦੇ ਉੱਤੇ ਕੰਮ ਕਰਨ ਵਾਲੇ ਵਿਗਿਆਨੀ ਨੇ ਉਹ ਦੱਸ ਰਹੇ ਨੇ। ਸਾਡੇ ਕੋਲ ਆਲਰੇਡੀ ਪਹਿਲਾਂ ਹੀ ਇਹ ਸਾਰੀਆਂ ਹੈ। ਸਾਡੇ ਬਜ਼ੁਰਗ ਤਾਂ ਹਮੇਸ਼ਾ ਹੀ ਕਹਿੰਦੇ ਸੀ, ਕੋਈ ਮਾੜਾ ਸ਼ਬਦ ਨਾ ਬੋਲੋ ਭਾਈ, ਚੰਗਾ ਹੀ ਬੋਲੋ, ਚੰਗਾ ਹੀ ਹੋਵੇਗਾ। ਸੋ ਇਹ ਅਸੀਂ ਅਪਣਾਈਏ ਤੇ ਸਾਰਿਆਂ ਨੂੰ ਹੈਲਪ ਮਿਲੇਗੀ ਸਾਨੂੰ। ਹਾਂਜੀ ਜੀ। ਸੋ ਮਾਤਾ ਜੀ ਨੂੰ ਤੇ ਇਹ ਤਾਂ ਮਨ ਨਹੀਂ ਕਰਦਾ ਕਿ ਸੰਗਤ ਨਾਲ ਤੇ ਤੁਹਾਡੇ ਨਾਲ ਅਸੀਂ ਸਮਾਂ ਸਟਾਪ ਕਰ ਦਈਏ, ਪਰ ਇਹ ਤਾਂ ਪ੍ਰੋਗਰਾਮ ਦਾ ਜਿਹੋ ਜਿਹਾ ਇਹ ਸੈਟਅਪ ਹੈ ਕਿ ਅਸੀਂ ਅੱਜ ਤੁਹਾਨੂੰ ਇੱਥੇ ਸੱਦਿਆ ਤੇ ਤੁਸੀਂ ਸਾਡੇ ਬੇਨਤੀ ਨੂੰ ਪ੍ਰਵਾਨ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਸ ਤਰ੍ਹਾਂ ਤੁਸੀਂ ਸੰਗਤਾਂ ਨੂੰ ਕਰਮ ਅਤੇ ਕਿਰਪਾ ਗੁਰਬਾਣੀ ਦੇ ਆਧਾਰ ਤੇ ਤੁਸੀਂ ਸੰਗਤਾਂ ਨੂੰ ਗਾਈਡ ਕੀਤਾ, ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਦਿੱਤੇ ਟਿਪਸ ਨੇ ਸੰਗਤਾਂ ਤੱਕ ਜ਼ਰੂਰ ਉਹਨਾਂ ਦੇ ਮਨਾਂ ਤੱਕ ਪਹੁੰਚੇ। ਤੇ ਮੈਂ ਫਿਰ ਤੋਂ ਸ਼੍ਰੀ ਗੁਰੂ ਨਾਨਕ ਮਿਸ਼ਨ ਦੇ ਸਾਰੇ ਸੇਵਾਦਾਰ
ਅਤੇ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜਿੱਥੇ ਧੰਨਵਾਦ ਵੀ ਹੈ, ਇੱਕ ਆਪ ਜੀ ਦੀ ਸੇਵਾ ਨੂੰ ਸਮਰਪਿਤ ਸੁੰਦਰਬਨਸ ਜਿਹੜਾ ਵੈਟਲੈਂਡ ਹੈਗਾ ਵੈਸਟ ਬੰਗਾਲ ਵਿੱਚ, ਆਪ ਜੀ ਦੇ ਨਾਮ ਦਾ ਇੱਕ ਪੇੜ ਵੀ ਉੱਥੇ ਸਤਿਗੁਰੂ ਜੀ ਦੀ ਕਿਰਪਾ ਨਾਲ ਮੌਲਿਓ ਦੇ ਸੇਵਾਦਾਰਾਂ ਵੱਲੋਂ ਅੱਜ ਲੱਗਣ ਵਾਲਾ ਹੈ। ਸੋ ਆਪ ਜੀ ਨੂੰ ਉਸ ਦੇ ਲਈ ਵੀ ਬਹੁਤ-ਬਹੁਤ ਹਰਮਨ ਸਿੰਘ ਜੀ, ਮੌਲਿਓ ਦੇ ਸਾਰੇ ਹੀ ਸੇਵਾਦਾਰ, ਪਹਿਲਾਂ ਤਾਂ ਮੈਂ ਆਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦੀ ਹਾਂ, ਤੁਸੀਂ ਸਾਰਿਆਂ ਨੇ ਯਾਦ ਕੀਤਾ। ਤੋ ਸੰਗਤਾਂ ਦੇ ਨਾਲ ਆਪਾਂ ਮਿਲ ਕੇ ਵਿਚਾਰਾਂ ਕੀਤੀਆਂ ਨੇ ਸਾਰਿਆਂ ਨੇ। ਤਾਂ ਤੁਸੀਂ ਪੇੜ ਲਗਾ ਰਹੇ ਹੋ, ਇਹ ਤਾਂ ਮੈਂ ਸੰਗਤ ਨੂੰ ਵਾਰ-ਵਾਰ ਕਹਿੰਦੀ ਹੁੰਦੀ ਹਾਂ ਵੀ ਪੇੜ ਤਾਂ ਇੰਨੇ ਲਗਾਓ ਵੀ ਜਿਹੜੇ ਨੇ ਆਪਣੇ ਮਾਤਾ-ਪਿਤਾ, ਦਾਦੀਆਂ-ਦਾਦੀਆਂ, ਨਾਨੀਆਂ ਦੇ ਹਿੱਸਿਆਂ ਦੇ ਵੀ ਲਗਾਓ, ਪਤਾ ਨਹੀਂ ਇਸ ਧਰਤੀ ਤੋਂ ਕਿੰਨੇ ਪੱਟ ਦਿੱਤੇ। ਸੋ ਮੈਨੂੰ ਹਰ ਦੀ ਖੁਸ਼ੀ ਆ, ਇਹ ਤੁਹਾਡੀ ਸੇਵਾ ਗੁਰੂ ਮਹਾਰਾਜ ਫਲੀਭੂਤ ਕਰਨ। ਤੁਹਾਨੂੰ ਹੀ ਪੇੜ ਲਗਾਓ ਨਾ, ਪੇੜ ਹਰਿਆ ਭਰਿਆ ਹੁੰਦਾ। ਤੁਸੀਂ ਸਾਰੇ ਮੌਲਿਓ ਦੇ ਸੇਵਾਦਾਰ ਹਮੇਸ਼ਾ ਹੀ ਖਿਲੇ ਰਹੋ, ਆਨੰਦ ਵਿੱਚ ਰਹੋ, ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੇ ਰਹੋ। ਸਤਿਗੁਰ ਤੁਹਾਡੇ ਕੋਲ ਰੱਜ ਰੱਜ ਕੇ ਸੇਵਾ ਲੈਣ, ਨਿਸ਼ਕਾਮ ਸੇਵਾ। ਤੋ ਸਾਰੇ ਹੀ ਤੁਹਾਡਾ ਇਹੋ ਜਿਹਾ ਜੀਵਨ ਹੋ ਜਾਵੇ, ਸੇਵਾ ਕਰਤ ਹੋਏ ਨੇ ਕਾਮੇ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸਾਰੀਆਂ ਸੰਗਤਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਸੋ ਅੱਜ ਦੇ ਇਸ ਸਿੱਖੀ ਸਪੀਕ ਸੈਸ਼ਨ ਵਿੱਚ ਅਸੀਂ ਮਾਤਾ ਬਲਜੀਤ ਕੌਰ ਖਾਲਸਾ ਜੀ ਨਾਲ ਚਰਚਾ ਕੀਤੀ ਕਿ ਕਿਸ ਤਰ੍ਹਾਂ ਕਰਮ ਨੂੰ ਅਸੀਂ ਘਟਾ ਸਕਦੇ ਹਾਂ ਤੇ ਗੁਰਬਾਣੀ ਦੇ ਆਧਾਰ ਤੇ ਕਿਹੜੇ-ਕਿਹੜੇ ਕਰਮ ਨੇ। ਸੋ ਅੱਜ ਦੇ ਸੈਸ਼ਨ ਵਿੱਚ ਅਸੀਂ ਜ਼ਰੂਰ ਸੇਧ ਲਈਏ ਕਿ ਕਿਸ ਤਰ੍ਹਾਂ ਸੇਵਾ ਕਰਕੇ, ਸਿਮਰਨ ਕਰਕੇ, ਕਿਸੇ ਹੋਰ ਮਨੁੱਖ ਦੀ ਭਲਾਈ ਕਰਕੇ ਜੇ ਅਸੀਂ ਸਤਿਗੁਰਾਂ ਦਾ ਸ਼ੁਕਰਾਨਾ ਕਰ ਸਕਦੇ ਹਾਂ ਤੇ ਸ਼ੁਕਰਾਨਾ ਕਰਕੇ ਹੁਕਮ ਵਿੱਚ ਰਹਿਣ ਦਾ ਵੀ ਅਸੀਂ ਜੇ ਮਹੱਤਤਾ ਸਮਝ ਲਈਏ ਤੇ ਕੋਈ ਮਾੜੇ ਕਰਮ ਆ ਜਾਣ ਜਾਂ ਚੰਗੇ ਕਰਮ ਆਣ, ਮਨ ਤਾਂ ਸਥਿਰ ਜ਼ਰੂਰ ਰਹੇਗਾ। ਸੋ ਆਪ ਸਾਰੀਆਂ ਸੰਗਤਾਂ ਦਾ ਇਸ ਸੈਸ਼ਨ ਵਿੱਚ ਆਉਣ ਲਈ ਬਹੁਤ-ਬਹੁਤ ਧੰਨਵਾਦ। ਰੋਮ ਤੋਂ ਜੀ ਆਇਆਂ ਨੂੰ ਤੇ ਆਪ ਜੀ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।